जस टीवी देख रहे तुसी, मैं केपी सिंह टू द पॉइंट विद तुहाडा साहब दा स्वागत करदा। नवजोत सिंह सिद्धू, कैप्टन अमरिंदर सिंह, ये दो चेहरे है, ये दो नाम है लगातार पंजाब की सियासत में पके हुए हैं। पंजाब के मुद्दों का जिक्र नहीं हो रहा, इन दोनों चेहरों का जिक्र हो रहा है। तो जो जिक्र होया तो तृप्त रजिंदर सिंह बाजवा के घर एक बैठक होंदी है, बैठक में कहिंदे साडे नाल MLA बहुत है, मंत्री बहुत है। तो जदों ये सारा कुछ तैयार होंदा तो उस तो बाद कहिंदे पंज मैंबरी वफद जाऊगा मुलाकात कर। तो उस पंज मैंबरी का वफद है जिहड़ा वह वफद की गिनती वध गई तो मैंबर है इधर उधर हो गए। पर जदों वो वाया देहरादून दिल्ली जाना सी उन्होंने तो देहरादून तो ही वापसी हो गई। इस तो पहला सरकार वालों एक नोट आता है कि 7 जिहड़े आगू है कि कांग्रेस के 6 विधायक तो एक सबका विधायक वो इन्हां नाल नहीं है। ये सारा कुछ घटनाक्रम हुंदा है। तो उस तो बाद हरीश रावत नाल मुलाकात हुंदी है। हरीश रावत नाल मुलाकात तो बाद चरणजीत सिंह चन्नी जिहड़े पंजाब के कैबिनेट मंत्री है वो बयान देंदे है कि जदों सानू दिल्ली सद्या जाऊगा असी फिर जावांगे। इहदा मतलब इस तो पहलां वाले बयान तो हुण वाले बयानां च बहुत फर्क आ चुकिया है। तो सारा मामला नंबर गेम से उलझा लगता है। नवजोत सिंह सिद्धू इस दे पिछे की करते पे आ? परनीत कौर ने बहुत वड्डा इल्जाम लाया कि नवजोत सिंह सिद्धू सारी बगावत के पिछे आ। असी सवाल एक पुछांगे कि नंबर गेम च फसी बगावत पहला सुन लीए। हरीश रावत क्या की रहे हैं? विधायक मंत्री सीएम को हटाने की मांग कर रहे हैं कि सीएम के चेहरे पर चुनाव में नहीं जाना चाहते। देखिए, मुझे तो किसी ने ऐसा कुछ कहा नहीं है क्योंकि पार्टी के अंदर आप जो है क्या समाचारों में छप रहा है, क्या कहा जा रहा है, उससे गाइडेड नहीं होते। जब तक आमने सामने कोई बात नहीं होती है तब तक कोई बात वो नहीं होती। जो भी होगा उसका समाधान परिवार के अंदर ही कर लिया जाएगा, पार्टी के अंदर ही कर लिया जाएगा। और उन लोगों में से कई हमारे बहुत पुराने खानदानी कांग्रेस के लोग हैं और इसलिए पार्टी को कोई चिंता नहीं है, उनको स्वयं पार्टी की चिंता है। उन सब साथियों को सिद्धू एक अलग परिवेश से आए हैं और हमने कई बातों को देख करके उनको पंजाब में कांग्रेस का दायित्व सौंपा है अध्यक्ष पद का, क्योंकि हमको आगे के लिए भी देखना था तो आगे की तरफ देख करके सौंपा है। और इसका अर्थ ही नहीं है कि पूरी कांग्रेस उनको सौंप दी है। अमरेंद्र सिंह जी हैं, सिद्धू साहब हैं, सुखविंदर सिंह सिद्धू जी, सुखविंदर सिंह रंधावा जी यहाँ आए हैं, वो हैं हमारे बहुत सीनियर मोस्ट मंत्री हैं श्रीपद बाजवा जी, वो हैं, और प्रताप सिंह बाजवा हैं हमारे, और सबसे बड़ी ये तो हमारी दीदी हैं अंबिका सोनी जी, सबसे परामर्श करेंगे। नहीं, ऐसी कोई बात नहीं थी और मैं अभी हमने सीएम के फेस के विषय में कुछ कहा और सत्यता ये है हम अमरेंद्र सिंह जी के नेतृत्व में ही 2022 में चुनाव में अमरिंदर सिंह की अगवाई में कहें 2022 चोणा लड़निया है। असं एक सवाल पूछा, बड़ा सवाल ये पूछा कि कैप्टन की कुर्सी दत्त खिंचन वाले फिलहाल दिल्ली क्यों दूर हुई? इस सवाल से बहस होगी। पैनल साढ़े मौजूद है, उन्होंने तारुफ करवाना फटाफट, तो उस बाद डिबेट शुरू करते हैं। प्रिंस गोयल कांग्रेस स्पोक्सपर्सन है, इन्होंने बड़ा औखा विषय है पर कांग्रेस में यह औखा विषय फेस करना पैना। प्रिंस गोयल साहब थोड़ा बहुत स्वागत है। चेतन जोशी भारतीय जनता पार्टी स्पोक्सपर्सन है, ये हुणे हुणे इन्हां दी शमूलियत हुई है भारतीय जनता पार्टी में, तो भारतीय जनता पार्टी इस बारे की कहती है क्योंकि सिद्धू साहब BJP तो ही कांग्रेस में आए हैं। चेतन जोशी थोड़ा बहुत स्वागत है। हरजीत सिंह भुल्लर श्रोमणी अकाली दल के स्पोक्सपर्सन ने, भुल्लर साहब भी हुणे हुणे श्रोमणी अकाली दल में शामिल हुए हैं। यह रोती यही है हुण पार्टियों के अदला बदली होगी। हरजीत सिंह भुल्लर थोड़ा बहुत स्वागत है, ये भी BJP तो श्रोमणी अकाली दल में गए तो वड्डी वजह हैगी है कि खेती कानून की वजह करके गए हैं। चेतन जोशी, हरजीत सिंह भुल्लर, प्रिंस खुल्लर ये सारे स्टूडियो मेरे ना बैठे, तो वनीत वर्मा आम आदमी पार्टी स्पोक्सपर्सन है, इन्होंने सिद्धू साहब के बड़े दाल आए हूँ, सिद्धू साहब के खिलाफ बोलते पे है, पता नहीं क्यों बोलते पे है। वनीत वर्मा आम आदमी पार्टी स्पोक्सपर्सन है, वनीत वर्मा थोड़ा बहुत स्वागत है। सब तो पहला सवाल प्रिंस खुल्लर तुम्हें करना चाहूँगा। प्रिंस खुल्लर जी, नंबर गेम सारी बगावत फस गई इसलिए दिल्ली नहीं गई टीम? नहीं देखो KP जी, एक गल मैं तुहानू बड़ी स्पष्ट कर देना चाहुंदा वा कि जिहड़ी समुची कांग्रेस की लीडरशिप है पंजाब की, जिन्ने MLA ने कोशा 7-8-10 बंदियां नू छड्ड के, मैनू बड़ा औखा लग रहा है भी कहना, उस तो इलावा सारी एकजुट है और CM साहब की अगवाई पूरा विश्वास रखते हैं, उन्हें कोई चैलेंज नहीं है CM साहब नू। हरीश रावत जी ने भी, चलो मैं तुहाडी गल मान ली प्रिंस खुल्लर, भी CM साहब विश्वास रखते हैं 8-10 बंदियां नू छड्डना, तुहाडे कोल नंबर किन्ने हैगे?
ਨਹੀਂ ਨੰਬਰ ਵਾਲੀ ਗੱਲ ਕੋਈ ਨਹੀਂ ਸਾਡੇ ਪ੍ਰਿੰਸੀਪਲ ਸਾਹਿਬ ਇਸ ਲਈ ਮੈਂ ਸਵਾਲ ਕਰ ਰਿਹਾ ਕਿਉਂਕਿ ਤੁਹਾਡੀ ਇੱਕ ਰਿਲੀਜ਼ ਹੁੰਦੀ ਹੈ ਜਿਹਦੇ ਵਿੱਚ 7 ਜਣਿਆਂ ਦੇ ਨਾਮ ਹੈਗੇ ਆ ਮੈਂ 7 ਚੋਂ 6 ਜਣਿਆਂ ਦੇ ਨਾਮ ਗਿਣ ਕੇ ਤੁਹਾਡੇ ਤੋਂ ਨੰਬਰ ਪੁੱਛਦਾ ਪਿਆ ਕਿਹੜੇ ਨੰਬਰ ਤੁਹਾਡੇ ਕੋਲ ਹੈ ਕਿਉਂਕਿ ਜਦੋਂ ਉਹਨਾਂ ਨੰਬਰ ਪੁੱਛੇ ਉਹ ਕਹਿੰਦੇ ਤਕਰੀਬਨ 30 ਜਣੇ ਸਾਡੇ ਨਾਲ ਹੈਗੇ ਆ ਤੇ ਸਾਈਨ ਕੀਤੀ ਹੋਈ ਚਿੱਠੀ ਉਹਨਾਂ ਕੋਲੇ ਨਹੀਂ ਹੈਗੀ ਸੀਗੀ ਸਭ ਤੋਂ ਵੱਡਾ ਫਲੋ ਇੱਥੇ ਹੈ ਖੁੱਲਰ ਸਾਹਿਬ ਜੀ ਗੱਲ ਇਹ ਆ ਕੋਈ MLA ਰੋਜ਼ਾਨਾ ਮੀਟਿੰਗਾਂ ਕਰਦੇ ਨੇ ਕੰਮਾਂ ਦੀ ਹਲਕਿਆਂ ਦੇ ਕੰਮਾਂ ਲਈ ਵੱਖ ਵੱਖ ਮੰਤਰੀਆਂ ਕੋਲ ਜਾਂਦੇ ਨੇ ਉਹਨਾਂ ਨੇ ਘਰ ਉੱਥੇ ਕਿਹਾ ਜੀ ਜਿਹੜੇ MLA ਗਏ ਸੀ ਜੀ ਸਾਨੂੰ ਤੁਸੀਂ ਇੱਥੇ ਆ ਕੇ ਮਿਲ ਲਓ ਤੇ ਉਹਨੂੰ ਬਾਅਦ ਚੋਂ ਆਪਾਂ ਇਸ ਤਰੀਕੇ ਨਾਲ ਪੇਸ਼ ਕਰ ਦਈਏ ਕਿ 32 MLA CM ਸਾਹਿਬ ਦੇ ਉਲਟ ਹੋ ਗਏ ਨੇ ਜਾਂ ਉਹ ਕਿਤੇ ਕੋਈ ਕਿਤੇ ਉਹਨਾਂ ਮਤ ਜ਼ਾਹਿਰ ਨਹੀਂ ਕੀਤੀ ਕਿਤੇ ਉਹਨਾਂ ਨੇ ਸਾਈਨ ਨਹੀਂ ਕੀਤੇ ਉਸ ਤੋਂ ਬਾਅਦ ਉਹਨਾਂ ਦੇ ਤੁਸੀਂ ਬਿਆਨ ਵੀ ਸੁਣ ਲਓ ਜਿਹੜੇ ਵਰਕਿੰਗ ਪ੍ਰੈਜ਼ੀਡੈਂਟ ਹੈ ਡੈਨੀ ਚਲੋ ਮੈਂ ਇਹ ਕਹਿ ਦਵਾਂ ਬਗਾਵਤ ਕੱਚੀ ਸੀ ਸਵਾਲ ਹੁੰਦਾ ਪ੍ਰਿੰਸੀਪਲ ਸਾਹਿਬ ਬਗਾਵਤ ਕੱਚੀ ਸੀ ਜਾਂ ਬਗਾਵਤ ਵਾਟਰ ਟੈਸਟ ਸੀ ਵੀ ਆਉਣ ਵਾਲੇ ਸਮੇਂ 'ਚ ਕਰਨਾ ਕੀ ਹੈ ਇੱਕ ਵਾਰੀ ਚੈੱਕ ਕਰ ਲਈਏ ਦੇਖੋ ਇਹਦਾ ਤੇ ਜਿਹੜੇ ਬੰਦੇ ਇਸ ਤਰ੍ਹਾਂ ਦੀ ਗੱਲ ਕਰ ਰਹੇ ਇਹਦਾ ਤੇ ਸਵਾਲ ਉਹੀ ਜਵਾਬ ਉਹੀ ਦੇ ਸਕਦੇ ਆ ਤੁਹਾਡੇ ਸਵਾਲ ਤੁਹਾਨੂੰ ਕੀ ਲੱਗਦਾ ਖੁੱਲਰ ਸਾਹਿਬ ਮੈਂ ਤੇ ਦੇਖੋ ਮੈਨੂੰ ਤੇ ਇਹ ਲੱਗਦਾ ਕਿ ਜੋ ਮੁੱਖ ਮੰਤਰੀ ਜੀ ਨੇ ਪੰਜਾਬ ਲਈ ਕੰਮ ਕੀਤਾ ਜੋ ਸਖਤ ਫੈਸਲੇ ਲਏ ਜੋ ਕਿਸਾਨਾਂ ਦੀ ਹਿਮਾਇਤ ਕੱਲ ਵੇਖੋ ਇਤਿਹਾਸਿਕ ਫੈਸਲਾ ਅਸੀਂ ਲਿਆ ਉਸ ਤੋਂ ਬਾਅਦ ਅੱਜ ਸੈਂਟਰ ਦੀ BJP ਨੇ 10 ਰੁਪਏ ਜਿਹੜਾ FRAP ਉਹਦੇ 5 ਰੁਪਏ ਵਧਾਇਆ ਸੋ ਦੇਖੋ ਕੈਪਟਨ ਸਾਹਿਬ ਤੇ ਹਮੇਸ਼ਾ ਚਾਹੇ ਉਹ ਪਾਣੀਆਂ ਦਾ ਮੁੱਦਾ ਹੈ ਚਾਹੇ ਉਹ ਕਿਸਾਨੀ ਦੀ ਗੱਲ ਹੈ ਚਾਹੇ ਜਵਾਨੀ ਦੀ ਗੱਲ ਹੈ ਹਰੇਕ ਕੰਮ ਤੇ ਕੰਮ ਕੀਤਾ ਵਾ ਹਰੇਕ ਇਸ਼ੂ ਤੇ ਕੰਮ ਕੀਤਾ ਚਲੋ ਅੰਦਰ ਇਹ ਵੀ ਗੱਲ ਹੋਈ ਸੀਗੀ ਤੁਸੀਂ ਪਾਣੀਆਂ ਦੇ ਰੱਖੇ ਹੈਗੇ ਗੰਨਾ ਕਾਸ਼ਤਕਾਰਾਂ ਤੇ ਵੀ ਰੱਖੇ ਬਣ ਜੋ ਇਹ ਵੀ ਤੁਸੀਂ ਉਸੇ ਦਾ ਹਵਾਲਾ ਦੇ ਰਹੇ ਹੋ ਹਰਜੀਤ ਪੁੱਲਰ ਤੁਹਾਨੂੰ ਮੈਂ ਇਸ ਕਰਕੇ ਸਵਾਲ ਪਹਿਲਾਂ ਕਰ ਰਿਹਾ ਕਿਉਂਕਿ ਤੁਸੀਂ ਸਿੱਧੂ ਸਾਹਿਬ ਨੂੰ ਬੜਾ ਨੇੜਿਓਂ ਦੇਖਿਆ ਸਿੱਧੂ ਸਾਹਿਬ ਵਾਲੀ ਲਾਈਨ ਹੈ ਜਿਹੜੀ ਹੁਣ BJP ਵਾਲੀ ਰੱਖੋਗੇ ਲਾਈਨ ਤੁਸੀਂ ਜਾਂ ਸ਼੍ਰੋਮਣੀ ਅਕਾਲੀ ਦਲ ਵਾਲੀ ਲਾਈਨ ਰੱਖੋਗੇ ਇਸ ਤਰ੍ਹਾਂ ਹੈ ਕਿ ਸਿੱਧੂ ਸਾਹਿਬ ਨੇ ਸਾਡੇ ਨਾਲ ਬੜਾ ਲੰਬਾ ਸਮਾਂ ਕੰਮ ਕੀਤਾ ਹੈ ਔਰ ਅਸੀਂ ਇਕੱਠੇ ਭਾਰਤੀ ਜਨਤਾ ਪਾਰਟੀ 'ਚ ਕੰਮ ਕਰਦੇ ਰਹੇ ਹਾਂ ਔਰ ਉਹਨਾਂ ਨੂੰ ਬੜੇ ਨਜ਼ਦੀਕੀਓਂ ਦੇਖਿਆ ਹੈ ਔਰ ਉਹਨਾਂ ਦੀ ਜਿਹੜੀ ਮਹਾਰਤ ਹੈ ਉਹਨੂੰ ਵੀ ਬੜੇ ਕੋਲੋਂ ਅਸੀਂ ਵਾਚਿਆ ਹੈ ਤੁਸੀਂ ਇੱਕ ਚੀਜ਼ ਨੋਟ ਕਰਿਓ ਜਦੋਂ ਅਜੇ ਪ੍ਰਧਾਨਗੀ ਦੀ ਗੱਲ ਚੱਲ ਰਹੀ ਸੀ ਕਿ ਪ੍ਰਧਾਨ ਬਣਾਉਣਾ ਹੈ ਅੱਜ ਬਣੇਗਾ ਕੱਲ੍ਹ ਬਣੇਗਾ ਅਤੇ ਸਿੱਧੂ ਸਾਹਿਬ ਕਾਂਗਰਸ ਭਵਨ ਗਏ ਜਾ ਕੇ ਪ੍ਰਧਾਨ ਵਾਲਾ ਕਮਰਾ ਦੇਖਿਆ ਕਿਉਂਕਿ ਉਹਨਾਂ ਨੂੰ ਬੜੀ ਚਾਹ ਸੀ ਕਿ ਮੈਂ ਕਮਰਾ ਤੇ ਦੇਖਾਂ ਜਿੱਥੇ ਆ ਕੇ ਮੈਂ ਬੈਠਣਾ ਅਜੇ ਬਣੇ ਨਹੀਂ ਸੀ ਉਦੋਂ ਬਣਨ ਤੋਂ ਬਾਅਦ ਦੇ ਵਿੱਚ CM ਆਫਿਸ ਜਿਹੜਾ ਹੈ ਉਹ ਦੇਖਣ ਗਏ ਚਾਹੇ ਮੀਡੀਆ 'ਚ ਦੱਸਣ ਦੀ ਕੋਸ਼ਿਸ਼ ਕੀਤੀ ਗਈ ਕਿ ਉਹ CM ਸਾਹਿਬ ਨੂੰ ਮਿਲਣ ਗਏ ਸੀਗੇ ਕੈਪਟਨ ਸਾਹਿਬ ਨੂੰ ਵੀ ਆਪਸ 'ਚ ਜੱਫੀਆਂ ਪੈ ਗਈਆਂ ਨੇ ਜੱਫੀਆਂ ਤਾਂ ਕੋਈ ਨਹੀਂ ਪਈਆਂ ਕਿਤੇ ਨਜ਼ਰ ਨਹੀਂ ਆਉਂਦੀਆਂ ਪਰ ਉਹ CM ਆਫਿਸ ਵੇਖਣ ਗਏ ਸੀ ਕਿ ਹੁਣ ਮੈਂ CM ਦੇ ਉੱਤੇ ਮੱਲ ਮਾਰਨੀ ਹੈ ਇੱਥੇ ਆਉਣਾ ਅਤੇ ਥੋੜ੍ਹੇ ਦਿਨ ਪਹਿਲਾਂ ਉਹ CM ਸਾਹਿਬ ਦੇ ਘਰੇ ਗਏ ਪਰ ਉਹਨਾਂ ਨੇ ਭੁਲੇਖਾ ਲੱਗਿਆ ਵੀ ਉਹ ਘਰ CM ਸਾਹਿਬ ਦਾ ਆਪਣਾ ਪਰਸਨਲ ਹੈ ਸਰਕਾਰੀ ਨਹੀਂ ਹੈ ਉਹ ਕਹਿੰਦੇ ਇਸ ਭੁਲੇਖੇ 'ਚ ਹੋਣ ਵੀ ਸ਼ਾਇਦ CM ਬਣਨ ਤੋਂ ਬਾਅਦ ਆਹ ਘਰ ਮਿਲਣਾ ਇਸ ਭੁਲੇਖੇ ਚੱਲਦੇ ਹੋਣ ਨਹੀਂ ਅਕਾਲੀ ਦਲ ਨੂੰ ਤਕਲੀਫ ਕਿਉਂ ਜੇ ਸਿੱਧੂ ਸਾਹਿਬ CM ਬਣਦੇ ਤਕਲੀਫ ਨਹੀਂ ਹੈਗੀ ਤੁਸੀਂ ਟੈਨਸ਼ਨ 'ਚ ਕਿਉਂ ਆ ਜਾਂਦੇ ਹੋ ਜੇ ਕੈਪਟਨ ਸਾਹਿਬ ਨੂੰ ਲਾਇਆ ਜਾਂਦਾ ਨਹੀਂ ਕਿਉਂਕਿ ਤੁਹਾਡੇ ਤੇ ਸਵਾਲ ਹੈ ਭੁੱਲਰ ਸਾਹਿਬ ਕਿ ਕੈਪਟਨ ਸਾਹਿਬ ਨਾਲ ਬੜੀ ਗਹਿਰੀ ਦੋਸਤੀ ਅਕਾਲੀ ਦਲ ਦੀ ਇਸ ਲਈ ਤੁਸੀਂ ਟੈਨਸ਼ਨ 'ਚ ਆਏ ਨਹੀਂ ਸਿੱਧੂ ਸਾਹਿਬ ਨਾਲ ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ ਚਾਹੇ ਸਿੱਧੂ ਬਣ ਜੇ ਜਿਹੜਾ ਮਰਜ਼ੀ ਬਣ ਜੇ ਉਹਦੇ ਨਾਲ ਕੋਈ ਫਰਕ ਨਹੀਂ ਪੈਣਾ ਸਗੋਂ ਚੰਗੀ ਗੱਲ ਹੈ ਮੈਂ ਤਾਂ ਕਹਿੰਦਾ ਕਿ ਨਵਜੋਤ ਸਿੱਧੂ ਬਣ ਜਵੇ ਤੇ ਜਿਹੜੇ 4-5 ਮਹੀਨੇ ਉਹ ਵੀ ਨੰਗਾ ਹੋ ਜਾਊਗਾ ਵੀ ਜਿਹੜਾ ਉਹ ਵਾਰ-ਵਾਰ ਥਾਪੀਆਂ ਮਾਰ ਕੇ ਕਹਿੰਦਾ ਮੈਂ ਫਲਾਣੇ ਨੂੰ ਅੰਦਰ ਕਰ ਦੇਣਾ ਮੈਂ ਫਲਾਣੇ ਨੂੰ ਡੱਕ ਦੇਣਾ ਉਹ ਸਾਹਮਣੇ ਆ ਜਾਊਗਾ ਬਿਲਕੁਲ ਚਲੋ ਠੀਕ ਠੀਕ ਚੇਤਨ ਜੋਸ਼ੀ ਜੀ ਤੁਸੀਂ ਤਾਂ ਨਵੇਂ ਆਏ ਹੋ ਹੁਣ BJP ਦੇ ਵਿੱਚ ਸਿੱਧੂ ਸਾਹਿਬ ਨੂੰ ਤੁਸੀਂ ਬੜੇ ਨੇੜਿਓਂ ਦੇਖਿਆ ਜੀ ਚੇਤਨ ਜੋਸ਼ੀ ਸਿੱਧੂ ਸਾਹਿਬ ਦਾ ਕਸੂਰ ਓਨਾ ਵੱਡਾ ਹੈਗਾ ਜਿਸ ਤਰੀਕੇ ਨਾਲ ਸਿੱਧੂ ਸਾਹਿਬ ਨੂੰ ਪ੍ਰੋਜੈਕਟ ਕੀਤਾ ਜਾ ਰਿਹਾ ਜਾਂ ਕੈਪਟਨ ਸਮਰਿੰਦਰ ਸਿੰਘ ਦਾ ਸਮਾਂ ਲੰਘ ਚੁੱਕਿਆ ਤੁਸੀਂ ਕੀ ਸੋਚਦੇ ਹੋ ਨਹੀਂ ਜੀ ਇਹ ਕਾਂਗਰਸ ਦੀ ਰਵਾਇਤ ਆ ਜੀ ਤੁਸੀਂ ਦੇਖ ਲਓ ਜਦੋਂ 1997 ਦੀ ਇਲੈਕਸ਼ਨ ਸੀ ਉਸ ਤੋਂ ਪਹਿਲਾਂ ਵੀ 6 ਮਹੀਨੇ ਪਹਿਲਾਂ ਲੜ ਪਈ ਸੀ ਕਾਂਗਰਸ ਅੱਛਾ ਉਸ ਤੋਂ ਬਾਅਦ ਇਹਨਾਂ ਨੇ ਸਮਾਂ ਚੁੱਕੀਆਂ ਸੀ ਸਰਦਾਰ ਬੇਅੰਤ ਸਿੰਘ ਜੀ ਦੀ ਸਮਾਧੀ ਤੇ ਜਾ ਕੇ ਉਸ ਤੋਂ ਬਾਅਦ ਜਦੋਂ ਪਿਛਲੀ ਇਲੈਕਸ਼ਨ ਸੀਗੀ ਸਨ 2007 ਵਾਲੀ ਇਲੈਕਸ਼ਨ ਜਦੋਂ ਆਉਣੀ ਸੀਗੀ ਉਸ ਤੋਂ ਵੀ 6 ਮਹੀਨੇ ਪਹਿਲਾਂ ਭੱਠਲ ਬੀਬੀ ਲੜ ਪਈ ਸੀਗੀ ਅੱਜ ਉਹ ਇਤਿਹਾਸ ਫਿਰ ਦੁਹਰਾਇਆ ਜਾ ਰਿਹਾ ਵਾ ਕੀ ਆ ਕਿ ਕਾਂਗਰਸ ਦਾ ਕਲਚਰ ਬਣ ਚੁੱਕਿਆ ਕਿ ਜਦੋਂ ਇਲੈਕਸ਼ਨ ਲੱਗੇ ਆਉਣੀ ਆ ਇਹ ਦੋ ਤਰ੍ਹਾਂ 'ਚ ਪਾਟਣੀ ਹੈ ਬਾਕੀ ਤੁਸੀਂ ਖੁਸ਼ ਹੋ ਜਾਓ ਨਾ ਜਦੋਂ ਤੁਸੀਂ ਫਿਰ ਤਾਂ ਖੁਸ਼ ਹੋ ਜਾਓ ਜਦੋਂ ਲੜਦੇ ਫਿਰ ਹਰਦੇ ਆ ਨਹੀਂ ਇਹ ਖੁਸ਼ੀ ਵਾਲੀ ਗੱਲ ਨਹੀਂ ਹੈ ਗਮੀ ਵਾਲੀ ਗੱਲ ਨਹੀਂ ਤੁਸੀਂ ਮੈਨੂੰ ਸਵਾਲ ਪੁੱਛਿਆ ਮੈਂ ਖੁਸ਼ ਹਾਂ ਜਦੋਂ ਗੱਲ ਹੀ ਨਹੀਂ ਕੀਤੀ ਮੈਂ ਤਾਂ ਤੁਹਾਨੂੰ ਫੈਕਟ ਦੱਸੇ ਤੁਹਾਨੂੰ ਰਿਐਲਿਟੀ ਦੱਸੀ ਆ ਕਿ ਕਾਂਗਰਸ ਦਾ ਪਰਿਵਾਰ ਆ ਜਿਹੜਾ ਪੰਜਾਬ ਦਾ ਉਹਦੀ ਰਿਐਲਿਟੀ ਆ ਤੁਸੀਂ ਇਤਿਹਾਸ ਫੋਲੋ ਨਾ ਇਤਿਹਾਸ ਗਵਾਹ ਵਾ ਹੱਥ ਅੰਗਾਂ ਨੂੰ ਦੱਸਣ ਦੀ ਕੋਈ ਲੋੜ ਹੀ ਹੈ ਨਹੀਂ ਇਹ ਤਾਂ ਪੜ੍ਹੇ ਲਿਖੇ ਨੂੰ ਫਾਰਸੀ ਦੱਸਣ ਦੀ ਲੋੜ ਨਹੀਂ ਤੁਹਾਨੂੰ ਚੰਗਾ ਲੱਗਿਆ ਕਾਂਗਰਸ 'ਚ ਫੁੱਟ ਪਈ ਹੋਈ ਹੈ ਫੁੱਟ ਪਈ ਹੋਈ ਆ ਘਰ ਮਿਲਣੀ ਘਰ ਵਿਰਲੀ ਬਾਹਰ ਸੰਘਣੀ ਮੇਲੋ ਮੇਰਾ ਨਾ ਉਹ ਚੱਲਣ ਡਿਆ ਇਸ ਟਾਈਮ ਨਵਜੋਤ ਸਿੰਘ ਸਿੱਧੂ ਹੁਣਾਂ ਦੇ ਵਿੱਚ ਰਹੀ ਗੱਲ ਕੈਪਟਨ ਸਾਹਿਬ ਦੀ ਇਧਰ ਕੈਪਟਨ ਸਾਹਿਬ ਕੱਲ ਕਿਸਾਨਾਂ ਨਾਲ ਮੁਲਾਕਾਤ ਕਰਨ ਡਿਆ ਸੀ ਦੂਜੇ ਧੜੇ ਨੇ ਦੇਖਿਆ ਇਹਨਾਂ ਦੀ ਕਿਸਾਨਾਂ ਨਾਲ ਗੱਲਾਂ ਬਣਦੇ ਚਲੋ ਜੀ ਮੂੰਹ ਚੱਕ ਕੇ ਤੁਰ ਪਈ ਆਪਾਂ ਉਧਰਲੇ ਬੰਨੇ ਆਪਣੇ ਕੀ ਨੂੰ ਕਹਿੰਦੇ ਨੇ ਰਾਵਤ ਸਾਹਿਬ ਦੇ ਕੋਲ ਕਿੱਡੀ ਇੱਕ ਸੋਚਣ ਵਾਲੀ ਗੱਲ ਆ ਹੈੱਡ ਆਫਿਸ ਇਹਨਾਂ ਦਾ ਹੈਗਾ ਚੰਡੀਗੜ੍ਹ
उस तो बाद हाई कमांड बैठती है दिल्ली तो इन्होंने एक वखरा ही कट मार के देहरादून का रस्ता बना लिया। यदा मतलब यह आ भी इन्हों कुछ नहीं पता किन्ने कन्फ्यूज ने पंजाब की कांग्रेस लड़न वाले यह नहीं पता शिकायत किनू लानी है जेदे नाल लड़ते पे ने उन्हें यह नहीं पता कि मैं इन्होंने समझा कि इस गलो इन्हों सिस्टम खिल रहा पाया। प्रिंस खुल्लर साहब सवाल बड़ा व्डा थोड़े रस्ता नहीं पता लगे जाना किधर है देहरादून इधर दिल्ली इधर पता नहीं लगे 248 किलोमीटर है गल है के पी जी सारे रस्ते सारे पता वा गल एक पार्टी का प्रोटोकॉल है साडे जनरल सैकटरी इंचार्ज ने पंजाब मामलों के इंचार्ज हरीश रावत जी इन्होंने गल की होगी और देहरादून उन्होंने बुलाया ये नहीं है कि जी कोई भी चार या छे बंदे उठ के सवेरे कहन के जी सीएम बदल दिए फैसला हाईकमांड ने करना जिन्ना वड्डा तजर्बा सीएम साहब का देखो प्रियंका गांधी जी ने भी तारीफ की अज सो सारे पासे तुसी देखो कोई भी काम है कोई भी इश्यूज ने वाले मामले तारीफ की है लड़ाई पैंदे नहीं तारीफ नहीं तारीफ मैं जी उन्होंने कमां की गल कही है मैं लड़ाई की तो गल ही नहीं केपी जी की हुण चार बंदे नाराज है चाहिए तो इन्हों कि जो कोई इशू सीगा वो सीएम साहब ना करते और बीइंग अ प्रेजिडेंट सिद्धू साहब नूं चाहिए सी कि अक्रॉस दी पार्टी लाइन कोई गल ना हो सिद्धू साहब बगावत पा रहे देखो मैं ते ए कह रहा हूं बयान देता है मैं देखो बयान सुनिया नहीं मैं ते सिर्फ इन्ना कहना चाहूंगा बीइंग अ पार्टी प्रेसिडेंट सिद्धू साहब नु ये चाहिदा सी जे कोई इन्हां दे इशू सीगे वो पार्टी दी मर्यादा दे अंदर जाके गल कर दे देखो मैं देखो उन्होंने गल ते बहुत वड्डे लीडर ने मैं कोई कमेंट नहीं कर सकता उन्होंने गल चलो एक छोटा ब्रेक लूंगा ब्रेक तो वापस आऊंगा कमेंट करना या नहीं करना इन्हों का संविधानक हक है पर कि नंबर गेम में फसी बगावत सवाल ही वट्टा है तो इस सवाल के विचाले पंजाब कित्थे है साडा सवाल लगातार है तो पुछदा रहूंगा वापस आ रहे कैप्टन दी कुर्सी दी लत्तां खिंचण वाले लई फिलहाल दिल्ली क्यों दूर हुई वनीत वर्मा तुहाडा पहला टेक जी देखो साडा पहला टेक तो यह है भी जदों दी साढ़े चार साल हो गए सरकार बनी नूं साढ़े चार साल तो आम आदमी पार्टी हर प्लेटफॉर्म से ईवन विधानसभा च भी कहती आई है भी कैप्टन साहब काम नहीं करते ये अपने वादियां ते बिल्कुल वफारी कर रहे बिल्कुल ग्राउंड लैवल से लोगों की सुनवाई नहीं करते और जिहड़े अज इन्हां दे मंत्री बागी होए ने ते इन्हां नूं अज साढ़े चार साल बाद पता लग्या भी कैप्टन साहब काम नहीं करते और ईवन टू ईवन हालात ग्राउंड ते ये ने इन्हां नूं ये पता लगन लग गया भी जदों जदों जाणगे इलैक्शन जिहड़े हुण छे एक महीने बाद दूर ने इलैक्शन लैके जदों जाणगे तां लोकी इन्हां दे गल पैणगे तां हुण अज दी रेट च साढ़े चार साल सत्ता दा मजा लैके पूरे नजारे सत्ता दे जिहड़े लैके आपदा प्रॉपर माफिया राज चला के अज सारा ठीकर कैप्टन साहब ते फोड़ना चाहुंदे ने वनीत वर्मा तकलीफ तुहानूं वी हो रही है कैप्टन अमरिंदर सिंह ते ठीकर क्यों फोड़ना चाहुंदे आ ਇਹ ਤੁਹਾਨੂੰ ਸਾਰਿਆਂ ਨੂੰ ਤਕਲੀਫ ਕਿਉਂ ਹੋ ਰਹੀ ਹੈ ਸਿੱਧੂ ਸਾਹਿਬ ਤੋਂ ਕੀ ਚੱਕਰ ਕੀ ਹੈ ਦੇਖੋ ਇਦਾਂ ਹੈ ਅਸੀਂ ਸਿੱਧੂ ਸਾਹਿਬ ਨੂੰ ਵੀ ਬਰਾਬਰ ਕੱਟ ਕੇ ਛੜਾ ਕਰਦੇ ਆ ਅੱਜ ਦੀ ਰੇਟ ਚ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਆਪੋਜੀਸ਼ਨ ਦਾ ਰੋਲ ਤੇ ਰੂਲਿੰਗ ਪਾਰਟੀ ਦੀ ਜਿਹੜੀ ਦਾ ਹੈੱਡ ਹੋਣ ਦਾ ਮਤਲਬ ਕੀ ਹੁੰਦਾ ਟਵਿੱਟਰ ਨਾਲ ਸਰਕਾਰਾਂ ਚੱਲਦੀਆਂ ਟਵਿੱਟਰ ਨਾਲ ਕੋ ਪਾਰਟੀ ਚੱਲਦੀ ਹੈ ਉਹ ਤਾਂ ਟਵੀਟ ਤੇ ਟਵੀਟ ਦੇ ਸਾਰਾ ਉਹ ਤਾਂ ਤੁਹਾਨੂੰ ਵਨੀਤ ਵਰਮਾ ਤੁਹਾਨੂੰ ਦੱਸਦੇ ਪਏ ਆ ਉਹ ਤੁਹਾਨੂੰ ਦੱਸਦੇ ਪਏ ਆ ਤੁਹਾਡਾ ਰੋਲ ਉਹ ਪੂਰਾ ਕਰਦੇ ਪਏ ਕਹਿੰਦੇ ਤੁਸੀਂ ਨਹੀਂ ਆਪਦਾ ਰੋਲ ਨਿਭਾ ਰਹੇ ਮੈਂ ਨਿਭਾ ਦਿੰਦਾ ਚਲੋ ਵਨੀਤ ਵਰਮਾ ਵਨੀਤ ਵਰਮਾ ਮੰਤਰੀਆਂ ਦੀਆਂ ਕੁਰਸੀਆਂ ਚੱਲੀਆਂ ਸੀ ਇਸ ਲਈ ਕਿਤੇ ਰੋਲਾ ਤਾਂ ਨਹੀਂ ਪਾ ਲਿਆ ਬਿਲਕੁਲ ਭਾਜੀ ਹੋਈ ਆ ਇੱਕ ਨਾ ਐਸਐਸਪੀ ਸੀਗਾ ਕੁਛ ਤ੍ਰਿੰਦਰ ਬਾਜਵਾ ਜੀ ਦਾ ਰਿਸ਼ਤੇਦਾਰ ਉਹ ਤਾਰ ਦਾ ਤਾਂ ਪੰਗਾ ਅਸਲੀ ਅੰਦਰੋਂ ਡਿਬੇਟ ਤਾਂ ਬਾਜੀ ਇਹਨਾਂ ਨੂੰ ਪੰਜਾਬ ਨਾਲ ਕਿਸੇ ਨੂੰ ਕੋਈ ਚਿੰਤਾ ਨਹੀਂ ਹੈ ਸਭ ਦੋਵੇਂ ਧੜਾਂ ਨੂੰ ਚਾਹੇ ਨਵਜੋਤ ਸਿੱਧੂ ਹੈ ਚਾਹੇ ਕੈਪਟਨ ਸਾਹਿਬ ਇਹਨਾਂ ਨੂੰ ਸਿਰਫ ਆਪਦੀ ਕੁਰਸੀ ਦੀ ਪਈ ਹੈ ਮੈਂ ਆਪਦੀ ਕੁਰਸੀ ਵਿਚਾਰ ਲਾਂ ਕੈਪਟਨ ਸਾਹਿਬ ਕਹਿੰਦੇ ਨੇ ਨਵਜੋਤ ਸਿੰਘ ਕਹਿੰਦਾ ਮੈਂ ਕੁਰਸੀ ਤੇ ਬਹਿ ਕਿਵੇਂ ਜਾਵਾਂ ਸੋ ਇਹਨਾਂ ਨੂੰ ਪੰਜਾਬੀਆਂ ਦੀ ਕੋਈ ਗਰਾਊਂਡ ਲੈਵਲ ਦੀ ਕੋਈ ਚਿੰਤਾ ਹੈ ਪੰਜਾਬ ਦੀ ਤਰਾਸ ਦੀ ਇਹਨਾਂ ਨੇ ਪੰਜਾਬ ਦੇ ਸਾਹਮਣੇ ਵਨੀਤ ਵਰਮਾ ਇਸ ਲੜਾਈ ਦੇ ਸੂਤਰ ਤਾਂ ਤੁਸੀਂ ਉਹ ਤੁਹਾਨੂੰ ਪਤਾ ਤੁਸੀਂ ਵਾਰ ਵਾਰ ਕਹਿੰਦੇ ਸੀ ਕੈਪਟਨ ਬਾਦਲ ਰਲੇ ਹੋਏ ਆ ਤੇ ਫਿਰ ਉਹ ਉਸ ਜਿਹੜੀ ਪਰਸੈਪਸ਼ਨ ਬਣੀ ਹੋਈ ਆ ਉਸ ਨੂੰ ਪਾਸੇ ਤਾਂ ਕਰਨਾ ਨਾ ਕਾਂਗਰਸ ਨੇ ਇਸ ਲਈ ਸਿੱਧੂ ਨੂੰ ਅੱਗੇ ਕਰਦੇ ਪਏ ਆ ਉਹ ਕਹਿੰਦੇ ਕੈਪਟਨ ਬਾਦਲ ਰਲੇ ਹੋਏ ਆ ਪਾਸੇ ਕਰ ਦਿਓ ਤੁਹਾਨੂੰ ਵੀ ਨਾਲ ਹੀ ਵਨੀਤ ਵਰਮਾ ਫਿਰ ਤੁਸੀਂ ਵੈਲਕਮ ਕਰ ਦਿਓ ਨਾ ਸਿੱਧੂ ਸਾਹਿਬ ਸੀਐਮ ਬਣ ਜਾਣ ਵੈਲਕਮ ਕਰ ਦਿਓ ਤੁਸੀਂ ਕਿਤੇ ਸਰ ਕਿਹੜਾ ਵੈਲਕਮ ਕਰਦੀ ਹੈ ਕਿਆ ਕਰੇ ਇਹਨਾਂ ਨੇ ਇਹਨਾਂ ਨੂੰ ਅੱਜ ਦੀ ਰੇਟ ਚ ਪੁੱਛਿਆ ਜਾਵੇ ਇਹਨਾਂ ਤੋਂ ਲੋਕਾਂ ਨੂੰ ਬੜੀ ਆਸ ਸੀ ਵੀ ਇਹ ਪ੍ਰਧਾਨ ਬਣੇ ਨੇ ਕੁਝ ਆਰਡਰ ਕਰਨਗੇ ਕੁਝ ਲੋਕਾਂ ਦੇ ਗਰਾਊਂਡ ਤੇ ਕੋਈ ਫੈਸਲੇ ਕਰਨਗੇ ਇਹਦਾ ਟਵੀਟ ਤੇ ਟਵੀਟ ਕਰਦੇ ਨੇ ਪਹਿਲਾਂ ਟਵੀਟ ਜਦੋਂ ਇਹਨਾਂ ਦੇ ਐਡਵਾਈਜ਼ਰ ਦੇਖੋ ਕਿੱਡੀ ਸ਼ਰਮਨਾਕ ਗੱਲ ਆ ਜਦੋਂ ਇਹਨਾਂ ਦੇ ਐਡਵਾਈਜ਼ਰ ਦੇਸ਼ ਦੀ ਅਖੰਡਤਾ ਦੇ ਖਿਲਾਫ ਬੋਲਦੇ ਉਹ ਵੀ ਇੱਕ ਟਵੀਟ ਨਿਕਲਦਾ ਵਨੀਤ ਵਰਮਾ ਮੈਂ ਉਸ ਡਿਬੇਟ ਵਿੱਚ ਨਹੀਂ ਪੈਣਾ ਚਾਹੁੰਦਾ ਕੋਈ ਡਿਬੇਟ ਬੜੀ ਉਲਝੀ ਹੋਈ ਉਹਦੇ ਵਿੱਚ ਤੁਸੀਂ ਫਸੋਗੇ ਸਾਰੇ ਜਣੇ ਫਿਰ 13-370 ਦੇ ਮਾਮਲੇ ਤੁਹਾਡੇ ਤੇ ਵੀ ਸਵਾਲ ਉੱਠਣਗੇ ਬਹੁਤ ਸਾਰੇ ਸਵਾਲ ਆ ਛੱਡੋ ਆਪਾਂ ਉਸ ਡਿਬੇਟ 'ਚ ਨਾ ਪਈਏ ਆਪਾਂ ਫਿਰ ਕਿਸੇ ਦਿਨ ਕਰ ਲਾਂਗੇ ਸਲਾਹ ਕਰਾਂ ਤੇ ਮੈਨੂੰ ਪਤਾ ਸਲਾਹ ਕਰਾਂ ਤੇ ਕਿਹੜੀ ਡਿਬੇਟ ਕਰਨੀ ਹੈ ਪ੍ਰਿੰਸ ਖੁੱਲਰ ਜੀ ਪ੍ਰਿੰਸ ਖੁੱਲਰ ਕੈਪਟਨ ਅਮਰਿੰਦਰ ਸਿੰਘ ਦੀ ਕੁਰਸੀ ਨੂੰ ਬੈਕਡੋਰ ਐਂਟਰੀ ਜ਼ਰੀਏ ਸਿੱਧੂ ਸਾਹਿਬ ਹੱਥਿਆਉਣਾ ਚਾਹੁੰਦੇ ਆ ਕੁਛ ਤਾਂ ਬੋਲਣਾ ਖੁੱਲਰ ਸਾਹਿਬ ਕਿ ਤੁਸੀਂ ਸੋਚ ਕੇ ਆਏ ਮੈਂ ਬੋਲਣਾ ਹੀ ਕੁਛ ਨਹੀਂ ਅੱਜ
नहीं नहीं केपी जी, मैं देखो जदों भी ढाडे को आया या किसी भी चैनल ते मैं गल पार्टी प्लेटफॉर्म दी करनी हुंदी है, किसी नु बुरा लगे चंगा लगे, गल ये सिद्धू साहब दी गल नहीं, मैं ते तैनू पहलों किया वा कि सिद्धू साहब उत्थे लड़दे, मैं केपी जी उस गल तैनू दस रिहा जिहड़ी बैकडोर कुर्सी दी गल नहीं। देखो जो बंदा मान सम्मान सिद्धू साहब नू पार्टी वल्लों दित्ता गया ना, जिन्ना जो हाईकमान ने समझिया उन्हां नू मिल गया, हुण अज प्रधान बन के कोई भी इह एडा नहीं हो सकदा कि जी आपां बैकडोर एंट्री, हाईकमान सारा कुछ समझदी है, हाईकमान ने जो काम कहे ने जो ग्राउंड ते काम होए ने सारी रिपोर्ट हाईकमान को हैगी है। तुसी मैं ते केपी जी इक्को गल कह रहे हैं, ਤੁਸੀਂ ਪੰਜਾਬ ਇੰਚਾਰਜ ਦੀ ਅੱਜ ਦੀ ਸਟੇਟਮੈਂਟ ਸੁਣ ਲਓ, 22 'ਚ ਕਿਹਦਾ ਚਿਹਰਾ ਹੋਊਗਾ, ਕਿਹਦੇ ਥੱਲੇ ਆਪਾਂ ਇਲੈਕਸ਼ਨ ਲੜਨੀ ਆ, ਸਾਰਾ ਕੁਝ ਤੁਹਾਨੂੰ ਕਲੀਅਰ ਕਰ ਦਿੱਤਾ ਗਿਆ। ਇਹਨਾਂ ਦੇ ਚਾਰ ਬੰਦਿਆਂ ਦੇ ਰੌਲਾ ਪਾਉਣਾ ਥੋੜਾ ਕੰਮ ਹੋ ਜਾਣਾ। ਇੰਨੀ ਤਾਕਤ ਆ ਤੁਹਾਡੇ ਕੋਲੇ, ਜਦੋਂ ਹਰੀਸ਼ ਰਾਵਤ ਹਰਾਂ ਨੇ ਵੀ ਕਹਿਤਾ ਕੈਪਟਨ ਅਮਰਿੰਦਰ ਸਿੰਘ ਬਹੁਤ ਵੱਡੇ ਲੀਡਰ ਹੈ, ਫਿਰ ਤੁਸੀਂ CLP ਦੀ ਮੀਟਿੰਗ ਛੱਡ ਕੇ ਸੱਦ ਕੇ ਡਿਕਲੇਅਰ ਕਰ ਦਿਓ ਨਾ, ਆਹ ਪਿਆ ਸਾਡੇ ਕੋਲੇ ਆਹ ਨੰਬਰ ਗੇਮ ਹੈ ਤੇ ਭਾਈ ਆਹ ਚੱਕਰ ਖਤਮ। ਨੰਬਰ ਗੇਮ ਦੀ ਲੋੜ ਹੀ ਨਹੀਂ ਜੀ, ਉਹ ਵੀ ਸਾਡੇ ਪਾਰਟੀ ਦੇ ਮੈਂਬਰ ਨੇ, ਮੰਤਰੀ ਨੇ, ਠੀਕ ਹੈ ਉਹਨਾਂ ਦੀ ਕੋਈ ਨਾਰਾਜ਼ਗੀ ਹੈ, ਮੈਂ ਤੇ ਪਹਿਲਾਂ ਕਿਹਾ ਜੀ ਉਹਨਾਂ ਨੂੰ ਇਹ ਕੰਮ ਨਹੀਂ ਸੀ ਕਰਨਾ ਚਾਹੀਦਾ, ਜੇ ਕੋਈ ਗੱਲ ਸੀਗੀ ਥਰੂ ਨਵਜੋਤ ਸਿੰਘ ਸਿੱਧੂ ਜਾਂ CM ਸਾਹਿਬ ਨੇ ਉਹਨਾਂ ਨੂੰ ਕਿਹੜਾ ਮਨਾ ਕੀਤਾ, ਬਾਕੀ ਕੰਮ ਕਰਾਉਣ ਲਈ ਜਾ ਸਕਦੇ ਆ CM ਸਾਹਿਬ ਕੋਲ, ਤੇ ਇਹ ਗੱਲ ਨਹੀਂ ਸੀ ਕਰ ਸਕਦੇ CM ਸਾਹਿਬ ਨਾਲ। ਫਲੋ ਟੈਸਟ ਹੋਣਾ ਚਾਹੀਦਾ, ਫਲੋ ਟੈਸਟ ਹੋਣਾ ਚਾਹੀਦਾ। ਨਹੀਂ ਫਲੋਰ ਟੈਸਟ ਦੇਖੋ ਜੀ, ਇਹਨਾਂ ਦੇ ਆਪਣੇ ਮਸਲਾ ਵਾ, ਇਹਨਾਂ ਦੇ ਮਸਲੇ ਦੇ ਵਿੱਚ ਸਭ ਤੋਂ ਵੱਡਾ ਨੁਕਸਾਨ ਕਿਹਦਾ ਹੋ ਰਿਹਾ ਵਾ, ਪੰਜਾਬ ਦੇ ਲੋਕਾਂ ਦਾ। ਤੁਸੀਂ ਦੇਖੋ ਜੋ ਹਾਲਾਤ ਆ ਸਾਡੇ ਪੰਜਾਬ ਦੇ ਲੋਕਾਂ, ਤੁਹਾਡੇ ਕਰਕੇ ਵੀ ਹੋ ਰਿਹਾ ਨਹੀਂ, ਸਾਡੇ ਕਰਕੇ ਕਿੱਥੋਂ ਹੋ ਰਿਹਾ ਪੰਜਾਬ ਦੇ ਲੋਕਾਂ ਨੂੰ? ਖੇਤੀ ਕਾਨੂੰਨਾਂ ਦਾ ਮੁੱਦਾ ਉਹ ਤੁਹਾਡੇ ਨਾਲ ਬੈਠੇ ਆ, ਤੁਸੀਂ ਖੇਤੀ ਕਾਨੂੰਨਾਂ ਦੀ ਗੱਲ ਕਰਦੇ ਹੋ, ਤੁਸੀਂ ਖੇਤੀ ਕਾਨੂੰਨਾਂ ਦੀ ਗੱਲ ਕਰਦੇ ਪਏ ਤੇ ਖੇਤੀ ਕਾਨੂੰਨਾਂ ਨੂੰ ਪੜ੍ਹ ਕੇ ਦੱਸੋ ਉਹਦੇ ਵਿੱਚ ਗਲਤ ਕੀ ਚੀਜ਼ ਲਿਖੀ ਹੋਈ ਹੈ। ਗਲਤ ਕੁਝ ਨਹੀਂ ਹੈਗਾ, ਇੱਕ ਮੁਲਕ ਕੋਈ ਗਲਤ ਗੱਲ ਨਹੀਂ ਹੈਗੀ, ਕੋਈ ਗਲਤ ਗੱਲ ਨਹੀਂ ਹੈਗੀ, ਤੁਹਾਡੇ ਲੀਡਰ ਕੋ ਛੱਡਦੇ ਪਏ ਆ, ਤੁਹਾਡੇ ਲੀਡਰ ਕੋ ਛੱਡਦੇ ਪਏ ਆ, ਗੱਲ ਪੂਰੀ ਕਰ ਲੈਣ ਦੋ, ਇੱਥੇ ਜਿਹੜੇ ਖੇਤੀ ਕਾਨੂੰਨ ਬਣੇ ਹੋਏ ਨੇ ਉਸ ਖੇਤੀ ਕਾਨੂੰਨਾਂ ਦੇ ਵਿੱਚ ਅਮੈਂਡਮੈਂਟਸ ਹੁੰਦੀਆਂ ਨੇ। ਤੁਸੀਂ ਲੈਂਡ ਰਿਫਾਰਮ ਐਕਟ 1950 ਦਾ ਦੇਖ ਲਓ ਕਿ ਉਹ ਸਟੇਟ ਤੋਂ ਬਾਅਦ ਸੈਂਟਰ ਦੇ ਕੋਲ ਨਹੀਂ ਗਿਆ, ਅਸੀਂ ਇੱਕ ਕਾਨੂੰਨ ਬਣਾਤਾ ਵਾ ਪੂਰੀ ਦੁਨੀਆ ਦੇ ਵਿੱਚ, ਉਹ ਸਭ ਤੋਂ ਤਾਕਤਵਰ ਸਰਕਾਰ ਮੰਨੀ ਜਾਂਦੀ ਆ ਜਿਹੜੀ ਕਾਨੂੰਨ ਪਾਸ ਕਰਨ ਦਾ ਮਾਧਾ ਰੱਖਦੀ ਆ। ਅਸੀਂ ਲੋਕਾਂ ਨੇ ਪੂਰੀ ਦੁਨੀਆ ਨੂੰ ਦੱਸਿਆ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸਭ ਤੋਂ ਵਧੀਆ ਸਰਕਾਰ ਹੈ ਹਿੰਦੁਸਤਾਨ ਦੀ, ਜਿਹਨੇ ਕਾਨੂੰਨ ਪਾਸ ਕਰਨ ਦੀ ਤਾਕਤ ਰੱਖਦੀ ਆ। ਜੇ ਤੁਹਾਡੇ ਕੋਲ ਗਿਲੇ ਸ਼ਿਕਵੇ ਵਿੱਚ ਸੀਗੇ, ਜੇ ਨਾ ਸਟ੍ਰਕਚਰ ਤੇ ਵਾਰ ਕਰਕੇ ਜਿੰਨਾ ਕੁ ਆਪਾਂ ਰੱਖਦੇ ਆ ਨਾ, ਜਿਹੜੇ ਸਟੇਟ ਸਬਜੈਕਟ ਨੂੰ ਕਿਹਦੇ 'ਚ ਆਪਾਂ ਲੈ ਗਏ, ਸਾਰੇ ਲੋਕ ਜਾਣਦੇ ਨੇ, ਸਾਰੇ ਜਾਣਦੇ ਨੇ। ਗੱਲ ਕਹੀ ਕਿ ਕਾਨੂੰਨ ਚੰਗੇ ਨੇ, ਮੈਂ ਇਹ ਗੱਲ ਕਰਦਾ ਉਸ ਗੱਲ ਤੇ ਆਓ ਤੁਸੀਂ, ਅਮੈਂਡਮੈਂਟਸ ਹੋ ਰਹੀਆਂ ਨੇ ਕਾਨੂੰਨ ਦੇ ਵਿੱਚ, ਜਿਹੜੀ ਅਮੈਂਡਮੈਂਟ ਚਾਹੀਦੀਆਂ ਨੇ ਉਹ ਅਮੈਂਡਮੈਂਟ ਸਾਡੇ ਲੀਡਰ ਕਿਸਾਨ ਲੀਡਰ। ਲੇਕਿਨ ਜੇ ਤੁਸੀਂ ਇਹਦੇ ਵਿੱਚ ਇਹ ਗੱਲ ਕਰਦੇ ਹੋ ਕਿ ਖੇਤੀ ਕਾਨੂੰਨ ਗਲਤ ਨੇ, ਕੋਈ ਕਾਨੂੰਨ ਗਲਤ ਨਹੀਂ ਹੈਗੇ, ਕਿਸਾਨਾਂ ਦੇ ਹੱਕ ਵਿੱਚ ਸਾਰੇ ਕਾਨੂੰਨ ਬਣਾਏ ਗਏ ਨੇ, ਔਰ ਅਸੀਂ ਲੋਕ ਪੂਰੀ ਤਰ੍ਹਾਂ ਵਚਨਬੱਧ ਹਾਂ ਕਿਸਾਨਾਂ ਦੀ ਵੈਲਫੇਅਰ ਵਾਸਤੇ, ਕਿਸਾਨਾਂ ਦੀ ਭਲਾਈ ਵਾਸਤੇ, ਔਰ ਮਾਣਯੋਗ ਨਰਿੰਦਰ ਮੋਦੀ ਜੀ ਹਮੇਸ਼ਾ ਹੀ ਹਮੇਸ਼ਾ ਕਿਸਾਨਾਂ ਦੀ ਭਲਾਈ ਵਾਸਤੇ ਕਾਨੂੰਨ ਬਣਾਏ ਨੇ, ਔਰ ਇਹ ਬਿਲਕੁਲ ਸਹੀ ਕਾਨੂੰਨ ਨੇ। ਚਲੋ ਮੈਂ ਜ਼ੋਰ ਦੇ ਰਿਹਾ ਹਾਂ, ਫਿਰ ਬੋਲਣ ਦਾ ਮੌਕਾ ਦਿਓ ਨਾ ਹਰਜੀਤ ਪੁਰਾ ਰੇਕ ਮਿੰਟ ਪਲੀਜ਼। ਮੈਂ ਇਹਨਾਂ ਕੋਲੇ ਸਵਾਲ ਇਸ ਕਰਕੇ ਕੀਤਾ ਸੀ ਕਿ ਇਹਨਾਂ ਕਿਹਾ ਸੀ ਕਿ ਪੰਜਾਬ ਦਾ ਨੁਕਸਾਨ ਹੋ ਰਿਹਾ ਇਹ ਖੇਤੀ ਮੈਂ ਖੇਤੀ ਕਾਨੂੰਨ ਦਾ ਡਿਬੇਟ ਨਹੀਂ ਕਰ ਰਿਹਾ, ਜੋ ਉਹਨਾਂ 'ਤੇ ਵੀ ਕਰ ਲੂੰਗਾ। ਮੈਂ ਇਸ ਕਰਕੇ ਸਵਾਲ ਕੀਤਾ ਸੀ, ਇਹਨਾਂ ਨੇ ਕਿਹਾ ਸੀ ਪੰਜਾਬ ਨੁਕਸਾਨ ਹੋ ਰਿਹਾ। ਹਰਜੀਤ ਬੋਲਣ ਨਹੀਂ, ਮੈਂ ਆਪਾਂ ਵਾਪਸ ਟੋਪਿਕ 'ਤੇ ਆ ਜੀ, ਮੈਂ ਖੇਤੀ ਕਾਨੂੰਨ ਦੇ ਮੈਂ ਇੱਕ ਸਵਾਲ ਦੇਣਾ ਮਾਸਟਰ ਗੱਲ ਦਾ, ਇੱਕੋ ਜਵਾਬ ਦੇਣਾ, ਬੋਲੋ ਪਲੀਜ਼। ਮੈਨੂੰ ਲੱਗਦਾ ਵੀ ਜੋਸ਼ੀ ਜੀ ਨੇ ਨਾ ਅੱਜ ਦੀ ਨਿਊਜ਼ ਨਹੀਂ ਦੇਖੀ, ਅਡਾਨੀ ਹੁਣਾਂ ਨੇ ਹਿਮਾਚਲ 'ਚ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਹੈ, ਉੱਥੇ ਅੱਜ 15 ਰੁਪਈਏ ਕਿਲੋ ਜਿਹੜਾ ਸੇਬ ਹੈ ਉਹ ਸਸਤਾ ਰੇਟ ਕਰਤਾ ਹੈ, ਵੀ ਇੰਨੇ ਰੁਪਈਏ ਘੱਟ 'ਤੇ ਹੀ ਅੱਗੇ ਮਾਲ ਚੱਕਾਂਗੇ ਅਸੀਂ, ਕਿਸੇ ਨੇ ਦੇਣਾ ਦਿਓ, ਨਹੀਂ ਦੇਣਾ ਨਾ ਦਿਓ। ਇਹੀ ਹਾਲ ਪੰਜਾਬ 'ਚ ਹੋਣ ਵਾਲਾ ਹੈ, ਉਹਨਾਂ ਨੇ ਇਹੀ ਕੰਮ ਕਰਨਾ ਹੈ। ਅਜੇ ਉਹਨੂੰ ਪਤਾ ਨਹੀਂ, ਕਿਉਂਕਿ ਪਤਾ ਨਹੀਂ ਕਿੰਨਾ ਖੇਤੀ ਨਾਲ ਜੁੜੇ ਹੋਏ ਕਿੰਨਾ ਕਿ ਨਹੀਂ। ਮੈਂ ਪਲੀਜ਼ ਆਪਾਂ ਜਿਹੜਾ ਟੋਪਿਕ ਆ ਉਸ ਟੋਪਿਕ 'ਤੇ ਰਹੀਏ, ਆਪਾਂ ਤੁਸੀਂ ਪੰਜਾਬ ਦੀ ਗੱਲ ਕੀਤੀ ਸੀ, ਮੈਂ ਤਾਂ ਗੱਲ ਕੀਤੀ। ਵਨੀਤ ਵਰਮਾ, ਪੰਜਾਬ ਦਾ ਹਿਤੈਸ਼ੀ ਕੋਈ ਹੈਗਾ ਇਸ ਵਕਤ ਪੰਜਾਬ ਦੇ ਵਿੱਚ, ਕੋਈ ਇਹੋ ਜਿਹੀ ਸਿਆਸੀ ਧਿਰ ਹੈਗੀ ਹੈ ਜਿਹੜੀ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਕੋਈ ਸੋਚਦੀ ਹੋਵੇ ਪੰਜਾਬ ਬਾਰੇ? ਦੇਖੋ ਇਹ ਚੀਜ਼ਾਂ ਤਾਂ ਪੰਜਾਬੀ ਦੱਸਣਗੇ, ਔਰ ਅੱਜ ਦੀ ਡੇਟ 'ਚ ਹੋਰ 6 ਮਹੀਨੇ ਰਹਿ ਗਏ ਅਸੀਂ ਤਾਂ ਕਹਾਂਗੇ ਅਸੀਂ ਬਹੁਤ ਵਧੀਆ, ਸਾਡੇ ਜਿਹੜੇ ਵਿਰੋਧੀ ਪਾਰਟੀਆਂ ਦੇ ਸਪੋਕਸਪਰਸਨ ਆ ਉਹ ਆਪਦੀ ਪਾਰਟੀ ਦੀ ਲਾਈਨ ਫਾਲੋ ਕਰਨਗੇ, ਸੋ ਇਹ ਗੱਲ ਤਾਂ ਪੰਜਾਬੀਆਂ ਨੇ ਦੱਸਣੀ ਹੈ। ਹਾਂ, ਪਰ ਅੱਜ ਦੀ ਡੇਟ 'ਚ ਕਾਂਗਰਸ ਦਾ ਜ਼ਰੂਰ ਪਤਾ ਲੋਕਾਂ ਨੂੰ ਵੀ ਇਹ ਪੰਜਾਬੀਆਂ ਦੇ ਨਾਲ ਨਹੀਂ। ਨਹੀਂ, ਕਾਂਗਰਸ ਦੇ ਵਿੱਚ ਜਿਹੜਾ ਕਲੇਸ਼ ਪਿਆ ਹੋਇਆ, ਤੁਸੀਂ ਕੀ ਡਿਮਾਂਡ ਕਰਦੇ ਹੋ? ਕੈਪਟਨ ਅਮਰਿੰਦਰ ਸਿੰਘ ਨੂੰ ਆਪਣੀ ਤਾਕਤ ਸਾਬਤ ਕਰਨੀ ਚਾਹੀਦੀ ਹੈ, ਇੰਨੇ MLA ਮੇਰੇ ਨਾਲ ਹੈਗੇ ਆ, ਜਾਂ ਸਿੱਧੂ ਸਾਹਿਬ ਨੂੰ ਕਰਨੀ ਚਾਹੀਦੀ, ਕੋਈ ਡਿਮਾਂਡ ਕਰਦੇ ਹੋ ਤੁਸੀਂ? ਦੇਖੋ ਅਸੀਂ ਡਿਮਾਂਡ ਸਿਰਫ ਇਹ ਕਰਦੇ ਹਾਂ ਵੀ ਇਹਨਾਂ ਨੂੰ ਲੋਕਾਂ ਦੇ ਮੁੱਦਿਆਂ ਵੱਲ ਧਿਆਨ ਦੇਣਾ ਚਾਹੀਦਾ। ਇਨਡੋਰ ਫਾਈਟਾਂ ਨੇ ਇਹ ਲੜਦੇ ਆ, ਉਹ ਥੱਲੇ ਆ, ਉਹ ਸਾਡਾ ਉਹਦੇ ਨਾਲ ਮੈਟਰ ਨਹੀਂ ਕਰਦਾ। ਪੰਜਾਬੀਆਂ ਦੇ ਮਸਲੇ ਹੱਲ ਕਰਨ, ਜਿਹੜੇ ਇਹਨਾਂ ਨੇ 2017 ਦੇ ਪ੍ਰੋਮਿਸ ਕਰੇ ਸੀਗੇ ਉਹ ਪੂਰੇ ਕਰਨ, ਔਰ ਜਿਹੜੇ ਨਵਜੋਤ ਸਿੰਘ ਸਿੱਧੂ PK ਵਾਲੀ ਝੂਠ ਦੀ ਬੁੱਕ ਚੱਕ ਕੇ ਪੰਜਾਬ 'ਚ ਘੁੰਮਦੇ ਰਹੇ ਉਹ ਫਾਇਦੇ ਇਹਨਾਂ ਨੂੰ ਪੂਰੇ ਕਰਾਉਣੇ ਚਾਹੀਦੇ। ਅੱਜ ਦੀ ਰੇਟ 'ਚ ਪੰਜਾਬ ਦੀ ਜਿਹੜੀ ਰੂਲਿੰਗ ਪਾਰਟੀ ਹੈ ਉਹਦੇ ਇਹ ਪ੍ਰਧਾਨ ਨੇ। ਚਲੋ ਠੀਕ ਹੈ, ਹਰਜੀਤ ਭੁੱਲਰ,
सिद्धू साहब ते कैप्टन अमरिंदर सिंह विचों तुहानूं किहड़ा बंदा लगता है कि पंजाब दे लई बड़ा काबिल आ? तुसीं एक चीज़ दसो कि कांग्रेस ने अज तक जदों भी पावर च रही है चाहे ना तो इन्हां दा कदी डिवेलपमेंट वल ध्यान रहा और हमेशा ही इन्हां दी आपस विच उलझण रही है चाहे वह बेअंत सिंह दे टाइम ते सी चाहे वह जदों दरबारा सिंह हुंदे सीगे उदों तो शुरू कर लो तुसीं जां कैरों साहब दे टाइम तो शुरू कर लो ये आपस में हमेशा ही इन्होंने उलझन पाई रखी आपस में एक दूजे दी लत्तां खिच्चण दा काम कीता डिवेलपमेंट वाल ते कदी ध्यान देने की कोशिश ही नहीं की। जेकर अज भी कैप्टन साहब जे सीगे कैप्टन साहब जदों दे बने है उदों दा काम तो यही चल रहा लत्तां खिच्चण दा काम ही चल रहा आपस में और डिवेलपमेंट के नाँ के उत्ते कि कोई इट भी लाई होवे इन्होंने तो मेरे नाल प्रिंसी बैठे ने दस दिन भी फलानी सड़क अं नवी जी कढ़ी है जां फलाना असी कोई नवा इन्होंने बंद करते जिहड़े सुविधा केंद्र बनाए सीगे श्रोमणी अकाली दल और तो भारतीय जनता पार्टी सरकार ने वो सारे सारे बंद करते अज जिहड़ियां सड़कां पट्टियां गईयां ते इन्हां दे जिहड़े मंत्री ने चन्नी जी वह कहिंदे असीं पैच लाए ने उत्थे मतलब कोई दसन तो सही काम कड़ा किया इन्होंने। चलो मैं एक और छोटा ब्रेक लूँगा, ब्रेक तो बाद वापस आवा कि नंबर गेम में फसी बगावत कैप्टन दी कुर्सी दी लत्तां खिंचन वालियां दी कुर्सी दी लत्तां तो नहीं खिंचन जा रही सी इस करके तो नहीं कि सारी बगावत हुई। यह मामला है कि है पूरा इसनों समझने की कोशिश कर रहे हैं कांग्रेस आदि तरीके ने इसनों पेश करती पी है विरोधी कहिंदे ड्रामा पर इस ड्रामे का सूत्रधार कौन है कि यह ड्रामे की स्क्रिप्ट है जी 2022 तो पहला कितने पूरी तो नहीं की जा रही। वापस आ रहा कैप्टन दी कुर्सी दी लत्तां खिंचन वाले लई फिलहाल दिल्ली क्यों दूर हुई? चेतन जोशी तुहाडी पार्टी बारे अक्सर कहा जाता है कि कैप्टन अमरिंदर सिंह बहुत नेड़े है उन्हां दे, तुहाडा टेक? देखो जी कैप्टन अमरिंदर सिंह होनी मुख्यमंत्री ने पंजाब दे ते इन्हां ने जिहड़ी कोई गल सेंटर नाल करनी हुंदी जाके मिल आए ने लेकिन ये किन्ना क नेड़े ने किन्ना क नहीं नेड़े तुसीं देखदे ही पए जे। कैप्टन अमरिंदर सिंह पहलो अपनी कांग्रेस सरकार दे जिहड़े मंत्री उन्हां नूं नेड़े लिया के उन्हां नूं पुछण के रल के पंजाब दी डिवेलपमेंट किद्दां करिए जिहड़ी कि 2017 तों बंद पई है हुण उहनां दे अपने मंत्री ही उहनां दे खिलाफ जाई जा रहे ने। इहो तृप्त रजिंदर सिंह जी बाजवा पहलो कहिंदे सी जी इहनां वर्गे मुख्यमंत्री कोई नहीं, अज उह तृप्त रजिंदर सिंह जी बाजवा ठोक के कहिंदे पए ने कि इह जी सानूं मुख्यमंत्री रूप च चाहिदा नहीं है। गल इह नहीं कि मुड़-कोड़ ते तुसीं भाजपा दे कोल लै के आ रहे कि भाजपा दा की संबंध आ प्रधानमंत्री जी साडे ने, हाँ थोड़े जिहने सियाणे लीडर ने साडे उहनां कोल सलाह लैण शायद दिल्ली जा सकदे ने, बाकी जो पंजाब दे विच कांग्रेस वाले आपो दे विच करन डे ने शायद उहनां नूं तो चंगी सलाह ना मिलदी होगी तां करके जांदे होणगे। साडा ते इह विचार बणदा कि बीजेपी ज़्यादा वधिया सलाह दिंदी नेशनल सिक्योरिटी दे इशू ते ओ सारियां गल्लां इन्हां नूं समझा के आया कि इह काम रद्द करो कानून है ठीक नहीं। सो जिहड़ी गल भुल्लर साहब ने कही डिवेलपमेंट दी कोई भी अज तुसीं डिवेलपमेंट ते रख लो डिबेट सारे पॉइंट्स तुहानूं दस दिंदे आ की चाहिए अर्बन डिवेलपमेंट अर्बन डिवेलपमेंट च देखो काम कीते आ जिहड़ा हैगा वा पिंडां दीआं जिहड़े स्लम डिवेलपर वो काम कीते आ मलकाना हक दिते ने पेंशन डबल कीती आ महिलावां नूं फ्री सफर दा कीता वा रोजगार दे उत्पन्न कीते ने साधन सरकारी नौकरियां दी चल रही है वो दे रहे हैं। तुसीं दस्सो ना 10 साल आपां की कीता अकाली दल ने? प्रिंसिपल साहब तुसीं इन्नी चीजां गिना रहे हो सर यही चीजां लैके तुसीं जाओ ना लोकां में तुसीं क्यों तुसीं क्यों ये क्लेश लेके जा रहे हो? क्लेश कौन लेके जा रहा है? केपी जी क्लेश कौन लेके जा रहा है? मैं तो क्या वा जी उन्हां दी कोई नाराजगी सी क्लेश अपने आप जा रहे हो? क्लेश लेके जांदी क्लेश अपने आप डिवेलपमेंट कार्ड ते वोट मंगनी है लोकां च जाना वा अहीं डिवेलपमेंट कार्ड ते वोट मंगनी है क्लेश वाली तो कोई गल ही नहीं हैगी। वनीत वर्मा तुहाडी मैं आ रहा हरजीत बोलो तुहाडी पार्टी वार बार कहती है कि पंजाब की गल ना हो इसलिए सारा ड्रामा किया जा रहा वो कहते असी विकास के काम लैके लोगों में जावे। वनीत वर्मा केपी जी तुसीं किहड़े विकास की गल करते हैं? इन्हों का तो एक अपना दर्शन बराड़ जिहड़े एमएलए 4.5 साल कुछ नहीं होया अज तृप्त रजिंदर बाजवा सुखी रहिंदा होवे इन्हां दी आपदी पोल खोल रहे ने भी 4.5 साल च कुछ नहीं होया जी असीं कैप्टन ते सीएम रहिंदे जित नहीं सकदे इहनूं लाके दूजा लाओ तुसीं आम आदमी कोल सर्टिफिकेट इन्हां दे बुलारे कोल लैण दी लोड़ नहीं है पहलों इह अपनी पीढ़ी थल्ले सोटा मार लैण 20 बंदे छड्ड के 10 बंदे नहीं ठाडे कोल रह गए ओह भी 4-5 आउण वाले दिनां च शामिल हो रहे कांग्रेस च ठाडे बंदे दबान रखो जो कह रहे हैं
अच्छा दूजी गल कह रहे ने तुसी साडू तो चलो बाद दी गल जो असीं कहंदे सी तुहाडे मंत्री एमएलए उत्ते पुष्टि कर रहे ने प्रिंस जी ਤੁਸੀਂ ਇਹ ਗੱਲ ਨੂੰ ਇਗਨੋਰ ਨਹੀਂ ਕਰ ਸਕਦੇ ਔਰ ਉਹਨਾਂ ਨੂੰ ਵੀ ਇਹ ਗੱਲ ਪਤਾ ਵੀ 2017 ਦੇ ਜਿਹੜੇ ਵਾਅਦੇ ਕਰੇ ਅਸੀਂ ਪੂਰੇ ਨਹੀਂ ਕਰੇ ਜਦੋਂ ਅਸੀਂ ਲੋਕਾਂ ਤੋਂ ਵੋਟਾਂ ਮੰਗਣ ਜਾਣਾ ਲੋਕਾਂ ਨੇ ਸਾਡੇ ਦੁਆਲੇ ਆਉਣਾ ਚਲੋ ਉਹਨਾਂ ਵੀ ਦਿੱਕਤਾਂ ਵੀ ਐਮਐਲਏ ਬਣ ਕੇ ਨਹੀਂ ਤਾਂ ਵਨੀਤ ਵਰਮਾ ਚੇਂਜ ਕਰੋ ਵਨੀਤ ਵਰਮਾ ਤੁਸੀਂ ਮੁੱਖ ਵਿਰੋਧੀ ਧਿਰ ਵਿੱਚੋਂ ਤੁਹਾਡੇ ਚ ਇਹ ਕਿਉਂ ਨਹੀਂ ਹਿੰਮਤ ਪੈ ਰਹੀ ਕਿ ਤੁਸੀਂ ਇਹਨਾਂ ਨੂੰ ਇਹ ਸਵਾਲ ਕਰ ਸਕੋ ਕਿ ਜੇ ਤੁਸੀਂ ਇੰਨਾ ਹੀ ਪੰਜਾਬ ਦੇ ਬਾਰੇ ਸੋਚਦੇ ਪਏ ਹੋ ਆਪਦਾ ਕਲੇਸ਼ ਮਕਾਓ ਤੇ ਨੰਬਰ ਗੇਮ ਸਾਹਮਣੇ ਰੱਖੋ ਕਹਿੰਦੇ ਕੋਲੇ ਕਿੰਨੇ ਨੰਬਰ ਹੈਗੇ ਗੱਲ ਮਕਾਓ ਤੁਸੀਂ ਕਿਉਂ ਨਹੀਂ ਇਸ ਗੱਲ ਵੱਲ ਕਿਉਂ ਨਹੀਂ ਆ ਰਹੇ ਤੁਸੀਂ ਕੇਪੀ ਜੀ ਇਹ ਦੋਨੋਂ ਰਲੇ ਹੋਏ ਨੇ ਇਹ ਸਿਰਫ ਆਪਦੀ ਜਿਹੜੀ ਨਾਕਾਮੀਆਂ ਛੁਪਾਉਣ ਮਾਰੇ ਇਹਨਾਂ ਦੇ ਜਿਹੜੇ ਬੰਦੇ ਬੋਲ ਰਹੇ ਨੇ ਸਾਰੀ ਆਪਦੀ ਨਾਕਾਮੀਆਂ ਇਹ ਬੜਾ ਸੌਖਾ ਹੁੰਦਾ ਕਹਿਣਾ ਕਿ ਰਲੇ ਹੋਏ ਆ ਪਹਿਲਾਂ ਤੁਸੀਂ ਕਹਿੰਦਾ ਕਿ ਕੈਪਟਨ ਤੇ ਬਾਦਲ ਰਲੇ ਹੋਏ ਆ ਹੁਣ ਤੁਸੀਂ ਕਹਿ ਰਹੇ ਸਿੱਧੂ ਤੇ ਕੈਪਟਨ ਖੁਦ ਰਲੇ ਹੋਏ ਆ ਤਾਂ ਇਹੋ ਜਿਹਾ ਕਲੇ ਸਾਹਮਣੇ ਰੱਖਿਆ ਤੁਹਾਡੇ ਲੀਡਰ ਜਦੋਂ ਭਾਸ਼ਣ ਸ਼ੁਰੂ ਕਰਦੇ ਹੋ ਕਹਿੰਦੇ ਸਭ ਮਿਲੇ ਹੋਏ ਆ ਜੀ ਤੁਸੀਂ ਉਸੇ ਲਾਈਨ ਨੂੰ ਟੋ ਕਰਨਾ ਦੱਸੋ ਨਾ ਸਰ ਜੇ ਮਿਲੇ ਹੋਏ ਤਾਂ ਉਹਨੂੰ ਪੁੱਛ ਲਓ ਪਤਾ ਲੱਗ ਜਾਊਗਾ ਕੇਪੀ ਜੀ ਇੱਕ ਮਿੰਟ ਰੁਕ ਜਾਓ 1997 ਦਾ ਇਤਿਹਾਸ ਦੇਖ ਲਓ ਇਲੈਕਸ਼ਨ ਟਾਈਮ ਇਹ ਲੜਦੇ ਨੇ 2002 ਤੋਂ 2007 ਵਾਲਾ ਦੇਖ ਲਓ ਇਲੈਕਸ਼ਨ ਟਾਈਮ ਲੜਦੇ ਅੱਜ ਫੇਰ ਲੜਦੇ ਨੇ ਅਗਰ ਇੰਨੇ ਹੀ ਖਰਾਬ ਨੇ ਉਹ ਇੱਕ ਦੂਜੇ ਦਾ ਸਾਥ ਕਿਉਂ ਨਹੀਂ ਛੱਡਦੇ ਰਹਿਣਾ ਫੇਰ ਇਕੱਠੇ ਆ ਮੈਨੂੰ ਸੀਐਮ ਬਣਾ ਦੇ ਮੈਨੂੰ ਲੋਕਾਂ ਦੀ ਗੱਲ ਕਿੱਥੇ ਕਰਦੇ ਨੇ ਅੱਜ ਦੇ ਇਹ ਸਿਰਫ ਧਿਆਨ ਭਟਕਾਉਣਾ ਚਾਹੁੰਦੇ ਆ ਕੇਪੀ ਜੀ ਠੀਕ ਹੈ ਹਰਜੀਤ ਭੁੱਲਰ ਇਹ ਸਾਰਾ ਡਰਾਮਾ ਦੇਖੋ ਡਰਾਮਾ ਤੇ ਕਾਂਗਰਸ ਵੀ ਚੱਲ ਰਿਹਾ ਔਰ ਆਮ ਆਦਮੀ ਪਾਰਟੀ ਵੀ ਚੱਲ ਰਿਹਾ ਹੈ ਆਮ ਆਦਮੀ ਪਾਰਟੀ ਪਿਛਲੇ 4.5 ਸਾਲ ਦੇ ਵਿੱਚ ਮੇਜ਼ਰ ਜਿਹੜੀ ਮੇਨ ਓਪੋਜੀਸ਼ਨ ਪਾਰਟੀ ਬਣ ਕੇ ਰਹੀ ਹੈ ਅਜੇ ਤੱਕ ਆਪਣਾ ਕੋਈ ਸੀਐਮ ਦਾ ਚਿਹਰਾ ਹੀ ਨਹੀਂ ਪੈਦਾ ਕਰ ਸਕੀ ਉਹਨਾਂ ਵਿੱਚੋਂ ਕੋਈ ਸੀਐਮ ਹੀ ਨਹੀਂ ਇਹਨਾਂ ਨੂੰ ਲੱਭਿਆ ਵੀ ਹਾਂ ਵੀ ਉਹਨਾਂ ਵਿੱਚੋਂ ਅੱਗੇ ਕਰ ਲਈਏ ਔਰ ਡਰਾਮੇ ਦੋਨੇ ਪਾਸੇ ਚੱਲ ਰਹੇ ਜਿਸ ਤਰੀਕੇ ਨਾਲ ਅੱਜ ਉੱਧਰ ਵੀ ਡਰਾਮਾ ਚੱਲ ਰਿਹਾ ਕਦੀ ਭਗਵੰਤ ਮਾਨ ਰੁੱਸ ਗਏ ਅਤੇ ਕਦੀ ਕੋਈ ਦੂਸਰਾ ਰੁੱਸ ਗਿਆ ਔਰ ਇਹਨਾਂ ਨੂੰ ਅੱਜ ਵੀ ਦਿੱਲੀ ਤੋਂ ਬੰਦੇ ਬੁਲਾ ਕੇ ਇੱਥੇ ਬਿਠਾਉਣੇ ਪਏ ਨੇ ਜਿਹੜੇ ਆ ਕੇ ਇੱਥੇ ਅਸੈਸਮੈਂਟ ਕਰ ਰਹੇ ਹਰ ਕਿਸੇ ਦੀ ਤੁਹਾਡੀ ਪਾਰਟੀ 'ਚ ਬੜੇ ਰੁੱਸੇ ਹੋਏ ਆ ਨਹੀਂ ਨਹੀਂ ਸਾਡੀ ਪਾਰਟੀ ਦੇ ਰੁੱਸੇ ਹੋਏ ਆ ਸਾਡੀ ਪਾਰਟੀ 'ਚ ਕੋਈ ਨਹੀਂ ਰੁੱਸੇ ਹੋਏ ਮਨੀਤ ਜੀ ਮੈਂ ਵਿੱਚ ਡਿਸਟਰਬ ਨਹੀਂ ਕਰਦਾ ਹੁੰਦਾ ਤੁਸੀਂ ਮੈਨੂੰ ਬੋਲੋ ਮਿਸਟਰ ਬੋਲੋ ਮਿਸਟਰ ਬੋਲੋ ਠੀਕ ਹੈ ਨਾ ਬੋਲੋ ਔਰ ਇਸ ਕਰਕੇ ਇਹ ਆਪਸ 'ਚ ਕਰੀ ਜਾਣਾ ਔਰ ਇਹਨਾਂ ਦੀ ਟੀਮ ਜਿਹੜੀ ਹੈ ਇਹ ਤਾਂ ਕਦੀ ਕਾਂਗਰਸ 'ਚ ਆ ਗਏ ਕਦੀ ਕਾਂਗਰਸ 'ਚੋਂ ਬਾਹਰ ਆ ਗਏ ਇਹੀ ਕੰਮ ਚੱਲਦਾ ਰਿਹਾ ਇਹਨਾਂ ਸਾਰੇ 4.5 ਸਾਲਾਂ ਦੇ ਵਿੱਚ ਆਪਸ ਰਲੇ ਮਿਲੇ ਤਾਂ ਇਹ ਸਾਰੇ ਹੀ ਨੇ ਇਹਨਾਂ 'ਚ ਕੋਈ ਕਮੀ ਨਹੀਂ ਆਈ ਆਮ ਆਦਮੀ ਪਾਰਟੀ ਕਾਂਗਰਸ ਨਾਲ ਰਲੀ ਹੋਈ ਕਾਂਗਰਸ ਇਹਨਾਂ ਨਾਲ ਰਲੀ ਹੋਈ ਹੈ ਜਿਸ ਤਰ੍ਹਾਂ ਹੁਣ ਪ੍ਰਿੰਸ ਜੀ ਨੇ ਕਿਹਾ ਕਿ 5-7 ਹੁਣ ਆਉਣ ਵਾਲੇ ਨੇ ਥੋੜ੍ਹੇ ਦਿਨਾਂ ਦੇ ਵਿੱਚ ਅਤੇ ਇਹਦੇ ਆਪਸ ਰਲ ਕੇ ਗੇਮ ਖੇਲੀ ਜਾਂਦੇ ਤੁਹਾਡਾ ਸਾਰਿਆਂ ਦਾ ਟੀਚਾ ਇਹੀ ਹੈ ਕਿ ਆਮ ਆਦਮੀ ਪਾਰਟੀ ਖਤਮ ਕਰਨੀ ਹੈ ਪੰਜਾਬ ਦਾ ਕੁਝ ਆਮ ਆਦਮੀ ਪਾਰਟੀ ਹੈ ਕਿੱਥੇ ਹੈ ਅੱਛਾ ਖਤਮ ਕੀ ਕਰਨੀ ਉਹਦੇ ਆਪੇ ਹੀ ਖਤਮ ਹੋ ਰਹੀ ਹੈ ਆਪਸ ਲੜਨ ਮਰ ਕੇ ਇਹ ਖਤਮ ਹੋਈ ਜਾਂਦੇ ਸਾਨੂੰ ਕਰਨ ਦੀ ਲੋੜ ਹੀ ਨਹੀਂ ਹੈਗੀ ਇਹ ਵੀ ਲੜੀ ਜਾਂਦੇ ਆ ਕਾਂਗਰਸ ਵਾਲੇ ਲੜੀ ਜਾਂਦੇ ਇਹਦੇ ਵਿੱਚ ਸਾਡਾ ਕੀ ਕਸੂਰ ਹੈ ਚਲੋ ਪ੍ਰਿੰਸ ਖੁੱਲਰ ਪਹਿਲਾਂ ਤੁਹਾਡੇ ਕੋਲ ਇੰਨੀ ਤਾਕਤ ਉਹ ਸੰਭਾਲੀ ਨਹੀਂ ਜਾਂਦੀ ਤੁਸੀਂ ਇਹਨਾਂ ਦੇ ਬੰਦੇ ਲੈਣ ਨੂੰ ਫਿਰ ਮੈਂ ਕਹਿ ਰਿਹਾ ਜੀ ਹੁਣ ਇਹਨਾਂ ਤੋਂ ਤੰਗ ਆ ਕੇ ਜਿਹੜਾ ਇਹਨਾਂ ਵੇਖਿਆ ਖੁਦ ਮੁਖਤਿਆਰੀ ਦੀਆਂ ਗੱਲਾਂ ਕਰਦੇ ਸੀ ਜਿਹੜੇ ਪੰਜਾਬ ਸਵਾਰਨ ਦੀਆਂ ਗੱਲਾਂ ਕਰਦੇ ਸੀ ਆ ਆਪ ਵਾਲੇ ਮੇਰੇ ਭਰਾ ਬੈਠੇ ਨੇ ਬੜੀ ਗੱਲ ਕਰ ਰਹੇ ਪੰਜਾਬ ਦੀ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਇਹਦੀ ਸੋਚ ਕੇਜਰੀਵਾਲ ਦੀ ਪੰਜਾਬ ਵਿਰੋਧੀ ਆ ਤੇ ਉਹ ਕਰਨਗੇ ਕੀ ਉਹਨਾਂ 'ਚ ਅਗਲਿਆਂ ਨੇ ਕੋਈ ਆਪਣੇ ਜੇ ਕੋਈ ਸਿਆਸਤ 'ਚ ਆ ਉਹਨੇ ਲੋਕਾਂ ਦੀ ਸੇਵਾ ਕਰਨੀ ਆ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਤੇ ਵਿਰੋਧੀ ਧਿਰ ਦੀ ਭੂਮਿਕਾ ਨਹੀਂ ਕੁਛ ਨਹੀਂ ਇਹਨਾਂ ਦੇ ਪੱਲੇ ਹੀ ਕੁਛ ਨਹੀਂ ਹੈਗਾ ਇਹ ਤੇ ਇਹਨਾਂ ਦਾ ਫਲੋ ਟੈਸਟ ਹੋਣਾ ਚਾਹੀਦਾ ਵੀ ਇਹ ਵਿਰੋਧੀ ਧਿਰ ਦੇ ਹੈਗੇ ਨਹੀਂ ਜੀ ਮੈਂ ਪਹਿਲਾਂ ਵੀ ਇਹ ਸਵਾਲ ਕੀਤਾ ਸੀਗਾ ਆਪੋਜੀਸ਼ਨ ਦਾ ਜਿਹੜਾ ਰੋਲ ਹੁੰਦਾ ਤੁਸੀਂ ਕਹਿ ਰਹੇ ਮਿਸਟਰ ਸਿੱਧੂ ਕਿਉਂ ਨਿਭਾ ਰਹੇ ਆ ਉਹ ਇਸ ਕਰਕੇ ਨਿਭਾ ਰਹੇ ਆ ਕਾਂਗਰਸ ਕਹਿ ਰਹੀ ਆ ਤੁਹਾਡੇ ਵਿੱਚ ਹੁਣ ਕੁਝ ਨਹੀਂ ਹੈਗਾ ਇਸ ਲਈ ਮਿਸਟਰ ਸਿੱਧੂ ਆਪੋਜੀਸ਼ਨ ਵਾਲਾ ਰੋਲ ਨਿਭਾ ਰਹੇ ਆ ਨਹੀਂ ਮੈਂ ਇਹ ਨਹੀਂ ਕਹਿ ਰਿਹਾ ਤੁਸੀਂ ਨਹੀਂ ਕਹਿ ਰਹੇ ਤੁਹਾਡਾ ਮਤਲਬ ਇਹੀ ਬਣਦਾ ਅਮਿਤ ਵਰਮਾ ਬੋਲੋ ਪਲੀਜ਼ ਕੇਪੀ ਜੀ ਤਾਂ ਹੈ ਉਹ ਸਿਰਫ ਟਵਿੱਟਰ ਤੇ ਬੈਠ ਕੇ ਰਲਾ ਰਿਹਾ ਸੀ ਵਿਧਾਨ ਸਭਾ 'ਚ ਵੀ ਰਲਾ ਰਿਹਾ ਗਰਾਊਂਡ 'ਤੇ ਵੀ ਰਲਾ ਰਿਹਾ ਬਾਕੀ ਜਿਹੜੇ ਪੁੱਲਰ ਸਾਹਿਬ ਸਾਡੇ ਕਹਿੰਦੇ ਸੀ ਇਹਨਾਂ ਕੋਲ ਸੀਐਮ ਦਾ ਚਰਨ ਨਹੀਂ ਜਨਾਬੇ ਵਾਲਾ ਤੁਸੀਂ ਆਪਦੀ ਪਾਰਟੀ ਦੀ ਚਿੰਤਾ ਕਰੋ ਬੜੇ ਤੁਹਾਡੇ ਲੀਡਰ ਪਹਿਲਾਂ ਇੱਧਰ ਟੁੱਟੇ ਪਿੱਤੇ ਫਿਰਦੇ ਨੇ ਔਰ ਸੈਕੰਡਲੀ ਪੁੱਲਰ ਸਾਹਿਬ ਇਹ ਡਾਇਨੈਸਟੀ ਪੋਲਿਟਿਕਸ ਆ ਤੁਹਾਡੀ ਪਾਰਟੀ ਦੇ ਵਿੱਚ ਜਿਸ 'ਚ ਅੱਜ ਦੀ ਡੇਟ 'ਚ ਤੁਸੀਂ ਮੌਜੂਦ ਹੋ ਵੀ ਅਗਰ ਬਾਦਲ ਸਾਹਿਬ ਦਾ ਮੁੰਡਾ ਉਹੀ ਬਣੂਗਾ ਦੂਜੇ ਨੂੰ ਤੁਸੀਂ ਬਣਾ ਕੇ ਦਿਖਾਓ ਤੁਹਾਡੇ ਇੰਨੇ ਜਿਹੜੇ ਪੁਰਾਣੇ ਐਮਐਲਏ ਐਮਪੀ ਇੰਨੇ ਲੀਡਰ ਛੱਡ ਕੇ ਕਿਉਂਗੇ ਤੁਸੀਂ ਗੱਲ ਸੁਖਬੀਰ ਤੋਂ ਸ਼ੁਰੂ ਹੁੰਦੀ ਹੈ ਸੁਖਬੀਰ ਤੇ ਖਤਮ ਹੁੰਦੀ ਹੈ ਬਾਕੀ ਇੱਕ ਮਿੰਟ ਕੇਪੀ ਜੀ ਮੈਂ ਪ੍ਰਿੰਸ ਜੀ ਦੇ ਗੱਲ ਦਾ ਵੀ ਦੇਖੋ ਜਵਾਬ ਦੇਣਾ ਚਾਹੁੰਦਾ ਪ੍ਰਿੰਸ ਜੀ ਕਹਿੰਦੇ ਆਪੋਜੀਸ਼ਨ ਹੈ ਨਹੀਂ ਫਿਰ ਤੁਹਾਡੇ ਜਿੰਨੇ ਲੀਡਰ ਹੈ ਆਮ ਆਦਮੀ ਪਾਰਟੀ ਤੋਂ ਸ਼ੁਰੂ ਹੁੰਦੀ ਹੈ ਗੱਲ ਆਮ ਆਦਮੀ ਪਾਰਟੀ ਦੇ ਕਿਉਂ ਤੁਹਾਡੀ ਸਟੇਟਮੈਂਟ 'ਚ ਖਤਮ ਹੁੰਦੀ ਹੈ ਹੁਣ ਤੁਸੀਂ ਕਈ ਜਣੇ ਰਲੇ ਹੋਏ ਨੇ ਤੁਹਾਡੇ 75 ਬੰਦਿਆਂ ਨੂੰ ਵੀ ਸਾਡੀ ਲੋੜ ਆ ਉਹਨਾਂ ਦੀ ਕਿਹੜੀ ਗੱਲਾਂ ਕਰਦੇ ਹੋ ਤੁਸੀਂ ਠੀਕ ਠੀਕ ਹੈ ਹਾਂ ਮਿਸਟਰ ਜੋਸ਼ੀ ਇੱਥੇ ਸਭ ਤੋਂ ਵੱਡੀ ਗੱਲ ਕੇਪੀ ਜੀ ਮੈਂ ਇਹ ਕਹਿਣਾ ਚਾਹੁੰਦਾ ਵਾਂ ਮੇਰੇ ਭਰਾ ਕਾਂਗਰਸ ਦੇ ਵੀ ਬੈਠੇ ਨੇ ਭੁੱਲਰ ਸਾਹਿਬ ਵੀ ਬੈਠੇ ਨੇ ਆਮ ਆਦਮੀ ਪਾਰਟੀ ਤੋਂ ਬੈਠੇ ਨੇ ਰੂਲਿੰਗ ਪਾਰਟੀ ਹੈਗੀ ਆ ਕਾਂਗਰਸ ਕਾਂਗਰਸ ਨੇ ਜੇ ਕੋਈ ਕੰਮ ਕੀਤਾ ਕਿ ਨਹੀਂ ਕੀਤਾ ਉਹਦਾ ਲੇਖਾ ਜੋਖਾ ਉਹਨਾਂ ਦੇ ਆਪਣੇ ਹੀ ਐਮਐਲਏ ਦੱਸਦੇ ਪਏ ਨੇ ਜੀ ਕੀ ਹੋਇਆ ਕੀ ਨਹੀਂ ਹੋਇਆ ਕਿੰਨੀ ਕੁ ਡਿਵੈਲਪਮੈਂਟ ਹੋਈ ਉਹਦੇ ਬਾਰੇ ਸਾਰੀਆਂ ਚੀਜ਼ਾਂ ਤੋਂ ਜਾਣੂ ਅਸੀਂ ਹੋ ਗਏ ਹਾਂ ਕਿਸ ਤਰ੍ਹਾਂ ਇਹਨਾਂ ਦੀਆਂ ਵੈਕਸੀਨਾਂ ਪਾਣੀ 'ਚ ਰੁਲਦੀਆਂ ਨਜ਼ਰ ਆਉਂਦੀਆਂ ਸੀਗੀਆਂ ਕਿਸ ਤਰ੍ਹਾਂ
जी एडमिनिस्ट्रेशन वो खिलाफ़ कोई आवाज़ नहीं चुकी किसी तरह की इन्होंने उन्होंने खिलाफ़ कोई ऐसी गल नहीं की कि तुम सही काम कर रहे हो गलत कर रहे हो। इलैक्शन नेड़े आ गई है अब तू नज़र आता पाया जी अकाली दल गलत आ कांग्रेस गलत आ फलानी गलत आ तुम अपने गिरेबान के झाती मारो कि तुम भी बीइंग ए लीडर ऑफ ऑपोजिशन कभी तो फूलका जी चल जाते थे कभी तो खहरा साहब चल जाते थे हूँ तो चीमा साहब ने एक तो मैं दस गल इस तरह है कि असी भारतीय जनता पार्टी छड के आए हैं जोशी जी नवे नवे आए हैं इन्हों शायद अजे उतों की जानकारी ज्यादा नहीं हैगी जदों की कांग्रेस की सरकार आई है और जदों के असी श्रोमणी अकाली दल तो बाहर हुए हैं उस तो पहला तो चलो श्रोमणी अकाली दल धरने दे दिंदा सी ते नाल ही भी सांझ पा ली दी सी माड़ी जी चार झंडे ला के लेकिन उस तो बाद दे विच एक सिंगल कोई धरना कोई एक सिंगल किसी भी गल की जी आवाज़ चक्की होए चाहे वह विधानसभा होए चाहे दिल्ली के दरबार जाके चक्की होए धर्मसोत ने इन्ना वड्डा कांड किया अगर वह CBI की इंक्वायरी मंग कर लेंगे साढ़े प्रधान जी तो अज शायद अंदर होंगे और एक बार भी आवाज़ नहीं चक्की प्रधान ने उस करके जो लीडरशिप है असं तो दुखी हो के भी इलैक्शन सिर पर खड़ी है अज तक कहीं इन्होंने आवाज़ नहीं चक्की AC कमर बह के उ डायरिया उत्ते नोट कर लेंगे उत्थे बूथ कमेटियां मन लिया सारा कुछ बन इस करके कांग्रेस में ही रफड़ पाया जी गल कर रहे हो एक छोटा ब्रेक लूंगा फिर तो वापस आवे आखिरी आखिरी इस मैं आ रहा मिस्टर भुल्लर आ रहा एक छोटा ब्रेक तो बाद वापस आवेंगे सारा मौका मिलेगा पर पंजाब लिए मौका लैके आने तरह या नहीं सवाल साडा पंजाब बारे है वापस आ रहे कैप्टन की कुर्सी लत्त खिंचन वाले फिलहाल दिल्ली क्यों तुर खुल्लर साहब तुहाड़े लीडर ये भी कहते हैं इस बारे तो मैं लगता शायद जवाब दे दोगे तुहाड़े लीडर ये कहते हैं कि कैप्टन साहब बैठे है महलों च फार्म हाउस के बाहर निकलते तो सुखबीर बादल सड़कों पर तुरे फिरते हैं सानू भी कोई ग्राउंड से जाना चाहिए प्रिंस खुल्लर साहब इसका कोई जवाब हैगा अकाली दल करके तुहाडे पार्टी में फुट पै रही है सारी गल का जवाब दे दिया मैं जोशी जी ने कहा BJP ने किया भुल्लर साहब कहते चार झंडे लै गए अज भी अकाली दल शामिल होए ने यह अंदरों एको ही ने दोवे ये प्लैनिंग के नाल वक् होए ने इन्होंने तुम वेखो इलैक्शन तो बाद फिर कट्ठे होना वा चलो भांडे कोई नहीं है थुक ला के उंगलियां नूं इन्हां दे प्रधान जी भाषण देण आउंदे ने आपो च लड़न दे ने ते गल तुसीं सड़दे पाउंदे ने एक एक मिनट प्लीज प्रिंस खुल्लर साहब मैं तुहानूं सवाल इह कीता सीगा कि सुखबीर बादल हरां ने लड़ाई करवाती तुहाडी पार्टी च नहीं नहीं कोई सुखबीर बादल हरां दी लड़ाई करवाउण दा की है देखो गल इह आ जी महलां चों निकलण वाली गल नहीं जो देखो कोविड दा टाइम सी जो आपां पंजाब संभालिया CM साहब दी सूझबूझ नाल सारिआं दे एफर्ट्स नाल होया जिहड़े काम MLA दे एक मिनट प्लीज ओह भुल्लर साहब तुहाडी गल च मैं बोलिया नहीं फिर जे आपां इस तरह बोलणा ना फिर गल मैं तुहानूं वी नहीं करन देवांगा कोविड च जो बाहरले सूबिआं तों आ के इत्थे लोकां नूं इलाज कराया ये नहीं अही SGPC के लोगों के चढ़ावे के पैसे ना अपनी वाह वाही खड़ते रहे हैं दूजी गल KP जी जी गल तुसी कही ना ग्राउंड से सारे MLAs की ड्यूटी मंत्रियों की ग्राउंड से हैगी है हर एक बंदा अपने हल्के जा रहा जो एडमिनिस्ट्रेटर का काम आ CM साहब का वो अपना काम बखूबी निभा रहा प्रिंस खुल्लर साहब मेरा सवाल इस करके रोस्टर तुहाडे प्रधान नूं बनाउणा पै रहा नवें प्रधान नूं रोस्टर बना दो गल्ल बैठ बैठ
केपी जी पार्टी की जिम्मेवारी बड़ी वड्डी हुंदी आ ऑर्गेनाइजेशन नूं चलाउण दी। जे कोई प्रधान ने सलाह दी सीएम साहब ने देखो बड़ा वड्डा दे लिया उन्होंने जो भी वो काम लैके जाते उसे वाले करते हैं उन्होंने एक बार मना थोड़ी की है। सोनिया गांधी जी ने कहा कि नवजोत सिंह सिद्धू ढाडे प्रधान होंगे देखो टी पार्टी की सीएम साहब गए कि ग्रेसफुली ਤੁਸੀਂ ਸਾਰੇ ਕਹਿੰਦੇ ਕੈਪਟਨ ਸਾਹਿਬ ਦਿਲ ਬੜਾ ਵੱਡਾ ਰਾਵਤ ਸਾਹਿਬ ਵੀ ਕਹਿੰਦੇ ਉਹਨਾਂ ਦਿਲ ਬੜਾ ਵੱਡਾ ਇਹ ਦਿਲ 'ਚ ਛੇਕ ਕਿਉਂ ਕਰੀ ਜਾਂਦੇ ਸਾਰੇ ਲੋਕ। ਗੱਲ ਇਹ ਆ ਜੀ ਕੋਈ ਦੋ ਚਾਰ ਪਰਿਵਾਰ ਦੇ ਬੰਦੇ ਆ ਜਿਨ੍ਹਾਂ ਦੇ ਮਨਾਂ 'ਚ ਨਾਰਾਜ਼ਗੀਆਂ ਵਾ ਉਹ ਕੋਈ ਨਿੱਜੀ ਮੁਫਾਦ ਨੂੰ ਲੈ ਕੇ ਕਹਿ ਲਓ ਜਾਂ ਕੁਛ ਲੈ ਕੇ ਕਹਿ ਲਓ ਮੈਂ ਤਾਂ ਪਹਿਲਾਂ ਕਿਹਾ ਵਾ ਕਿ ਪਾਰਟੀ ਨਿੱਜੀ ਮੁਫਾਦ ਹੈ ਕੀ ਆ ਆਪਾਂ ਗੱਲ ਕਲੀਅਰ ਕਰ ਲਈਏ ਫਿਰ ਆਪਾਂ ਡਿਬੇਟ ਖਤਮ ਕਰ ਲਏ ਆ ਜੀ ਇਹ ਤੇ ਹੁਣ ਉਹ ਦੱਸ ਸਕਦੇ ਨਾ ਜੀ ਕਿਹੜੇ ਕਰਨਾ ਕੰਮ ਤੇ ਦੇਖੋ ਜਿਹੜੇ ਉਹ ਮੰਤਰੀ ਦੀ ਤੁਸੀਂ ਗੱਲ ਕਰ ਰਹੇ ਹੋ ਉਹ 4 ਸਾਲ ਸਾਢੇ 4 ਸਾਲ ਤੇ ਆਪਾਂ ਨੂੰ ਕੋਈ ਕਮੀ ਨਹੀਂ ਨਜ਼ਰ ਆਈ ਆਪਾਂ ਸਟੇਟਾਂ ਤੋਂ ਆਪਣੀ ਪਰਫਾਰਮੈਂਸ ਗਿਣਾਉਂਦੇ ਰਹੇ ਆਪਣੇ ਡਿਪਾਰਟਮੈਂਟਾਂ ਦੀ ਇਟ ਮੀਨਸ ਇੱਕ ਮਿੰਟ ਜੋਸ਼ੀ ਜੀ ਇੱਕ ਮਿੰਟ ਇਟ ਮੀਨਸ ਕਿ ਆਪਾਂ ਉਹ ਪਹਿਲਾਂ ਸੱਚਾਈ ਸਮਝੀ ਜਾਂ ਹੁਣ ਵਾਲੀ ਸੱਚਾਈ ਆ ਜਿਹੜੀ ਆਪਣੀ ਪਿੱਠ ਇਹਦਾ ਮਤਲਬ ਇਹਨਾਂ ਦੀ ਪਰਫਾਰਮੈਂਸ ਨਿਲ ਰਹੀ ਸਾਢੇ 4 ਸਾਲ ਮੰਤਰੀਆਂ ਦੀ ਜਿਹੜੀ ਇਹ ਪਰਫਾਰਮੈਂਸ ਮਾੜੀ ਸੀ ਇਹਨਾਂ ਦੀ ਪਰਫਾਰਮੈਂਸ ਮਾੜੀ ਮੈਂ ਕਹਿ ਰਿਹਾ ਕਿ ਜਿਹੜੇ ਹੁਣ ਕਹਿ ਰਿਹਾ ਪ੍ਰਿੰਸ ਕੁੱਲਰ ਸਾਹਿਬ ਤੁਹਾਡੇ ਲਈ ਬੜਾ ਸੌਖਾ ਸਵਾਲ ਹੈ ਕੁੱਲਰ ਸਾਹਿਬ ਤੁਸੀਂ ਅਸਤੀਫੇ ਮੰਗ ਲਓ ਇਹਨਾਂ ਮੰਤਰੀਆਂ ਦੇ। ਮੈਂ ਕਹਿੰਦਾ ਜੀ ਜੇ ਉਹਨਾਂ ਨੂੰ ਲੱਗਦਾ ਵਾ ਕਿ ਉਹ ਸੀਐਮ ਸਾਹਿਬ ਦੇ ਸੰਤੁਸ਼ਟ ਨਹੀਂ ਹੈਗੇ ਕੰਮ ਦੇ ਥੱਲੇ ਅਸਤੀਫੇ ਦੇ ਦੇਣ ਸਾਨੂੰ ਕੀ ਪ੍ਰੋਬਲਮ ਹੈ। ਤੁਹਾਡੀ ਪਾਰਟੀ ਕਿਉਂ ਨਹੀਂ ਮੰਗਦੀ? ਦੇਖੋ ਇਹ ਹਾਈ ਕਮਾਂਡ ਨੇ ਫੈਸਲਾ ਲੈਣਾ ਵਾ ਜੇ ਮੈਨੂੰ ਕੇਪੀ ਜੀ ਕੋਈ ਮੈਨੂੰ ਤੁਹਾਡੇ ਥੱਲੇ ਕੰਮ ਕਰਨਾ ਨਹੀਂ ਠੀਕ ਲੱਗਦਾ ਤੇ ਮੇਰੀ ਨੈਤਿਕਤਾ ਦੇ ਆਧਾਰ ਤੇ ਮੈਨੂੰ ਅਸਤੀਫਾ ਦੇ ਦੇਣਾ ਚਾਹੀਦਾ ਬਟ ਜਿਹੜੀ ਗੱਲ ਹੈ ਉਹ ਪਾਰਟੀ ਪਲੇਟਫਾਰਮ ਤੇ ਰੱਖਣੀ ਚਾਹੀਦੀ ਹੈ। ਹਾਂ ਮਿਸਟਰ ਬੁੱਲਰ ਦੇਖੋ ਗੱਲ ਇਸ ਤਰ੍ਹਾਂ ਹੈ ਕਿ ਪ੍ਰਿੰਸ ਸਾਹਿਬ ਨੂੰ ਮੈਂ ਇਹ ਗੱਲ ਕਹਿਣੀ ਚਾਹੂੰਗਾ ਜਿਹੜੀ ਪਾਰਟੀ ਦਾ ਪ੍ਰਧਾਨ ਅੱਜ ਵੀ ਸਟੇਜਾਂ ਦੇ ਉੱਤੇ ਖੜਾ ਹੋ ਕੇ ਇਹ ਕਵੇ ਕਿ ਸਾਡੀ ਸਰਕਾਰ ਆਊਗੀ ਤੇ ਮੈਂ ਇਹ ਕਰੂੰਗਾ ਸਾਡੀ ਸਰਕਾਰ ਆਊਗੀ ਤੇ ਇਹ ਕਰਾਂਗਾ ਉਹ ਜਿਹਨੂੰ ਅਜੇ ਤੱਕ ਇਹ ਨਹੀਂ ਸਮਝ ਲੱਗ ਰਹੀ ਵੀ ਸਰਕਾਰ ਮੇਰੀ ਹੀ ਹੈ ਕਿ ਹੋਰ ਦੀ ਨਹੀਂ ਹੈਗੀ ਔਰ ਤੇਰੇ ਨਾਲ ਅੱਜ ਤੁਹਾਡੇ 80 ਦੇ 80 ਬੰਦੇ ਜਿਹੜੇ ਨਾਲ ਨੇ ਤੇਰੇ ਤੂੰ ਪ੍ਰਧਾਨ ਹੈ ਤੂੰ ਜਾ ਕੇ ਬਹਿ ਕੇ ਸੀਐਮ ਨਾਲ ਗੱਲ ਕਰ ਜਿਹੜਾ ਕੰਮ ਕਰਾਉਣਾ ਉਹਨੂੰ ਅਜੇ ਤੱਕ ਉਹ ਫੀਲਿੰਗ ਨਹੀਂ ਹੈਗੀ ਕਿ ਮੇਰੀ ਸਰਕਾਰ ਹੈ ਤੇ ਜਿਹੜੇ ਪ੍ਰਧਾਨ ਨੂੰ ਇਹੋ ਜਿਹੀ ਗੱਲ ਹੋਏਗੀ ਜਿਹਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਮੇਰੀ ਸਰਕਾਰ ਹੈ ਕਿ ਨਹੀਂ ਹੈ ਪਹਿਲਾਂ ਤੇ ਉਹਨੂੰ ਜਾ ਕੇ ਸਮਝਾਓ ਵੀ ਕਾਕਾ ਤੇਰੀ ਆਪਣੀ ਸਰਕਾਰ ਹੈ ਸਰਕਾਰ ਤੋਂ ਕੋਲ ਕੰਮ ਲੈਣ ਵਾਲੇ ਆ ਪੱਲਰ ਸਾਹਿਬ ਇਸ ਕਰਕੇ ਸਵਾਲ ਉੱਠਦਾ ਕਿ ਕੈਪਟਨ ਬਾਦਰ ਰਲੇ ਹੋਏ ਆ ਤੁਸੀਂ ਮਿਸਟਰ ਸਿੱਧੂ ਤੇ ਅਟੈਕ ਕਰਦੇ ਹੋ ਕੈਪਟਨ ਸਾਹਿਬ ਤੇ ਕੋਈ ਅਟੈਕ ਨਹੀਂ ਕਰਦਾ ਮੇਰੀ ਗੱਲ ਸੁਣਨਾ ਗੱਲ ਇਹ ਹੈ ਵੀ ਸਿੱਧੂ ਤੇ ਅਟੈਕ ਹੋਣਾ ਹਾਂ ਜਿਹੜਾ ਬੰਦਾ ਆਪਣੀ ਸਰਕਾਰ ਸਿੱਧੂ ਕਸੂਰਵਾਰ ਹੈ ਜੇ ਪੰਜਾਬ ਦਾ ਕੰਮ ਨਹੀਂ ਹੋਇਆ ਕੈਪਟਨ ਮਿੰਸ ਕਸੂਰਵਾਰ ਨਹੀਂ ਹੈ ਇਸ ਸਰਕਾਰ ਸੀ ਹਾਂ ਇਸੇ ਸਰਕਾਰ ਚ ਸੀਗਾ ਜਿਹੜੇ ਬਿਜਲੀ ਦੇ ਰੇਟਾਂ ਦੀ ਜੋ ਗੱਲ ਕਰਦਾ ਹੈ ਹੁਣ ਉਹ ਮੰਤਰਾਲੇ ਮਿਲਿਆ ਸੀਗਾ ਲੈਂਦਾ ਜਾ ਕੇ ਘਟਾਉਂਦਾ ਜਿਹੜੇ ਤਨੇ ਕੰਟਰੈਕਟ ਹੋਏ ਸੀ ਉਹਨੂੰ ਰੱਦ ਕਰਦਾ। ਹਾਂ ਮਿਸ ਜੋਸ਼ੀ ਪਲੀਜ਼ ਮੈਂ ਇੱਥੇ ਇੱਕ ਬੜੇ ਸ਼ਾਂਤ ਢੰਗ ਨਾਲ ਗੱਲ ਕਹਿਣਾ ਕਿ ਗੱਲ ਬੜੀ ਗਰਮਜੋਸ਼ੀ ਚ ਹੁੰਦੀ ਪਈ ਸੀਗੀ ਹੁਣੇ ਮੇਰੇ ਵੀਰ ਖੁੱਲਰ ਸਾਹਿਬ ਨੇ ਇੰਨੀ ਗੱਲ ਕਹੀ ਆ ਵੀ ਅਸੀਂ ਭੁੱਲਰ ਸਾਹਿਬ ਐਸਜੀਪੀਸੀ ਦੇ ਚੰਦਿਆਂ ਵਾਲੀ ਹੁਣ ਇਸ ਡਿਬੇਟ ਚ ਗੱਲ ਕੀਤੀ ਤੁਸੀਂ ਕਾਂਗਰਸ ਸਰਕਾਰ ਦੇ ਫੇਲ ਹੋਣ ਦਾ ਕਾਰਨ ਇਹੋ ਹੀ ਆ ਕਿ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਦੂਜੇ ਗੁਰਦੁਆਰਿਆਂ ਨੇ ਸਾਡੇ ਵੱਖ ਵੱਖ ਧਰਮਾਂ ਦੇ ਲੋਕਾਂ ਨੇ ਅਦਾਰਿਆਂ ਨੇ ਪ੍ਰਾਈਵੇਟ ਐਨਜੀਓਜ਼ ਨੇ ਕੋਵਿਡ ਦੇ ਵਿੱਚ ਹਸਪਤਾਲ ਬਣਾ ਕੇ ਲੋਕਾਂ ਦੀ ਸੇਵਾ ਕੀਤੀ ਲੋਕਾਂ ਨੂੰ ਸਹੂਲਤਾਂ ਪ੍ਰੋਵਾਈਡ ਕਰਾਈਆਂ ਤੇ ਤੁਹਾਡੇ ਮੂੰਹ ਅੱਜ ਗੱਲ ਨਿਕਲ ਗਈ ਹੈ ਇੰਨੀ ਗੱਲ ਵੀ ਅਸੀਂ ਐਸਜੀਪੀਸੀ ਵਾਂਗੂ ਇਹ ਗੱਲ ਕੀਤੀ ਇਹੋ ਹੀ ਸਭ ਤੋਂ ਵੱਡੀ ਇਹਨਾਂ ਦੀ ਫੇਰ ਹੋਣ ਦੀ ਕਾਰਨ ਆ ਕਿ ਤੁਸੀਂ ਲੋਕ ਲੋਕਾਂ ਦੇ ਪਿੱਠ ਦਬਾ ਰਹੀ ਆ ਸੰਗਤ ਦੇ ਪੈਸੇ ਨੂੰ ਉਹ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਰਿਹਾ ਜੋਸ਼ੀ ਜੀ ਗੱਲ ਨੂੰ ਸਮਝਿਆ ਕਰੋ ਗੱਲ ਨੂੰ ਨਾ ਗੱਲ ਨੂੰ ਨਾ ਨਾ ਦੂਸਰੀ ਗੱਲ ਤੁਸੀਂ ਮੇਰੀ ਗੱਲ ਸੁਣੋ ਅੱਜ ਦੀ ਗੱਲ ਕਰ ਰਹੇ ਆ ਜੀ ਤੁਸੀਂ ਫਾਲਤੂ ਵਾਲੀ ਗੱਲ ਨਹੀਂ ਕੀਤੀ ਤੁਸੀਂ ਹੁਣੇ ਗੱਲ ਬੋਲ ਰਹੇ ਹੋ ਬੱਚੇ ਦੀ ਗੱਲ ਨਹੀਂ ਇਹ ਕੀ ਆ ਵਾ ਤੁਸੀਂ ਭੁੱਲਰ ਸਾਹਿਬ ਨੇ ਜੋਸ਼ੀ ਜੀ ਮੇਰੀ ਸੁਣ ਗੱਲ ਮੈਂ ਚਲੋ ਚਲੋ ਇਹ ਗੱਲ ਕੀਤੀ ਤੇ ਚੰਦੇ ਦੇ ਪੈਸੇ ਦੀ ਤੇ ਸ਼੍ਰੋਮਣੀ ਗੁਰਦੁਆਰਾ ਦੀ ਗੱਲ ਕੀਤੀ ਹੈ ਇਹਦਾ ਮਤਲਬ ਜਿਹੜੇ ਲੋਕ ਸੇਵਾ ਕਰਦੇ ਨੇ ਜਿਹੜੇ ਨਿਸ਼ਕਾਮ ਸੇਵਾ ਕਰਦੇ ਨੇ ਲੋਕਾਂ ਦੀ ਵੈਕਸੀਨ ਦੇ ਵਿੱਚ ਜੋਸ਼ੀ ਜੀ ਇੱਕ ਮਿੰਟ ਪਲੀਜ਼ ਜੋਸ਼ੀ ਜੀ ਕਿ ਤੁਸੀਂ ਲੋਕ ਜਾਂ ਲੋਕਾਂ ਦੀ ਸੇਵਾ ਹੀ ਐਕਸੈਪਟ ਨਹੀਂ ਕਰਦੇ ਜੋਸ਼ੀ ਜੀ ਇੱਕ ਮਿੰਟ ਤੁਸੀਂ ਇੱਕ ਧਾਰਮਿਕ ਸੰਸਥਾ ਨੂੰ ਕਿਵੇਂ ਗਾਈਡ ਕਰ ਸਕਦੇ ਦੂਸਰੀ ਗੱਲ ਦੂਸਰੀ ਗੱਲ ਸਾਡੇ ਪੰਜਾਬ ਦੇ ਵਿੱਚ ਡਿਵੈਲਪਮੈਂਟ ਨਹੀਂ ਹੋ ਗਈ ਜਿੰਨਾ ਇਹਦੇ ਵਿੱਚ ਕਸੂਰ ਦਾ ਕਾਂਗਰਸ ਸਰਕਾਰ ਦਾ ਉਹਨਾਂ ਹੀ ਲੀਡਰ ਆਫ ਆਪੋਜੀਸ਼ਨ ਵਾਲੀ ਪਾਰਟੀ ਦਾ ਵਾ ਉਹਨਾਂ ਟਾਈਮ ਟੂ ਟਾਈਮ ਕਿਉਂ ਨਹੀਂ ਕ੍ਰਿਟਿਸਾਈਜ਼ ਕੀਤਾ ਇਹਨਾਂ ਨੂੰ ਮਿਸਟਰ ਮਿਸਟਰ ਰਾਜ ਪ੍ਰੀਤ ਇੱਕ ਮਿੰਟ ਜੋਸ਼ੀ ਜੀ ਵੀ ਕੋ ਜੋਸ਼ੀ ਜੋਸ਼ੀ ਸਾਹਿਬ ਇੱਕ ਮਿੰਟ ਹਾਂ ਮਿਸਟਰ ਵਨੀਤ ਬੋਲੋ ਬੀਜੇਪੀ ਦੇ ਪੱਲੇ ਕੁਛ ਨਹੀਂ ਬੀਜੇਪੀ ਤੋਂ ਕਹਦਾ ਜਵਾਬ ਲੈਣਾ ਬੀਜੇਪੀ ਦੇ ਪੱਲੇ ਵੇਖੋ ਸਾਡੇ ਪ੍ਰੀਤ ਦੇ ਸਾਡੇ ਸਾਰੇ ਮੰਤਰੀ ਜੋਸ਼ੀ ਸਾਹਿਬ ਮਿਸਟਰ ਜੋਸ਼ੀ ਸਾਹਿਬ ਮਿਸਟਰ ਜੋਸ਼ੀ ਇੱਕ ਮਿੰਟ ਪਲੀਜ਼ ਕੁਲਰ ਸਾਹਿਬ ਪਲੀਜ਼ ਕੁਲਰ ਸਾਹਿਬ ਇਧਰ ਇਧਰ ਨਾ ਕਰੋ ਪਲੀਜ਼ ਇਧਰ ਬੋਲੋ ਵਨੀਤ ਜੀ ਜੋਸ਼ੀ ਸਾਹਿਬ ਜਿਹੜੇ ਕਹਿਣਾ ਚਾਹੁੰਦੇ ਨੇ ਵੀ ਬਾਰ ਬਾਰ ਕਹਿੰਦੇ ਨੇ ਵੀ ਐਲਓਪੀ ਇਹਨਾਂ ਨੇ ਕੁਛ ਨਹੀਂ ਕਰਿਆ ਜੋਸ਼ੀ ਸਾਹਿਬ ਤੁਹਾਨੂੰ ਪਤਾ ਤੁਹਾਡੇ ਐਮਐਲਏ ਵਿਧਾਨ ਸਭਾ 6 ਕਿਹੜੇ ਜਿਹੜੇ ਦੇਖਣ ਵੀ ਐਲਓਪੀ ਨੇ ਕੰਮ ਕਰਿਆ ਕਿ ਨਹੀਂ ਕਰਿਆ ਤੁਹਾਡੇ ਦਾ ਝੰਡਾ ਸਾਡੀ ਸਰਕਾਰ ਇੱਕ ਮਿੰਟ ਜੋਸ਼ੀ ਸਾਹਿਬ ਇਹਦਾ ਨਾ ਕਰੋ ਪਲੀਜ਼ ਜੋਸ਼ੀ ਸਾਹਿਬ ਇਹਦਾ ਨਾ ਕਰੋ ਪਲੀਜ਼ ਜੋਸ਼ੀ ਸਾਹਿਬ ਇਹਦਾ ਨਾ ਕਰੋ ਪਲੀਜ਼ ਯਾਦ ਰੱਖੋ ਇੱਕ ਮਿੰਟ ਪਲੀਜ਼ ਵਨੀਤ ਵਰਮਾ ਆਪਣੀ ਗੱਲ ਲੈਣਾ ਪਹੁੰਚੇ ਜੇ ਨਾ ਆਪਣਾ ਗੱਲ ਲੱਗੂ ਚੱਲ ਇੱਕ ਮਿੰਟ ਪਲੀਜ਼ ਖੁੱਲੋ ਸਾਹਿਬ ਆਪਣੀ ਜੀ ਨਹੀਂ ਬੰਦੇ ਤੁਹਾਡੇ ਘਰੋਂ ਤੁਹਾਡੇ
ਮੈਂ ਕਿਹਾ ਜੋਸ਼ੀ ਸਾਹਿਬ ਆਪਣੇ ਐਮ ਐਲ ਏ ਦੇ ਜਿਹੜੇ ਤੁਹਾਡੇ ਹੈਗੇ ਨੇ ਮਾੜੇ ਮੋਟੇ ਉਹਨਾਂ ਦੇ ਕੁਐਸਚਨ ਚੱਕ ਕੇ ਦੇ ਰਹੇ ਵਿਧਾਨ ਸਭਾ ਚ ਇੱਕ ਚੂ ਵੀ ਕਰੀ ਹੋਵੇ ਵਨੀਤ ਵਰਮਾ ਤੁਹਾਡੇ ਜਿਹੜੇ ਟੈਕਨੀਕਲੀ ਐਮ ਐਲ ਏ ਤੁਹਾਡੇ ਨਾਲ ਹੈਗੇ ਉਹਨਾਂ ਦੀ ਪਰਫਾਰਮੈਂਸ ਦੱਸ ਸਕਦੇ ਹੋ ਤੁਸੀਂ ਉਹ ਤੁਹਾਡੀ ਪਾਰਟੀ ਦੇ ਨੁਮਾਇੰਦੇ ਆ ਸਾਰੇ ਚਾਹੇ ਉਹ ਕਾਂਗਰਸ ਚਲੇ ਗਏ ਜਾਂ ਕਿਤੇ ਹੋਰ ਚਲੇ ਗਏ ਆ ਹੋ ਸਕਦਾ ਗਰਾਊਂਡ ਲੈਵਲ ਤੇ ਜਿੰਨੇ ਮੁੱਦੇ ਆਮ ਆਦਮੀ ਪਾਰਟੀ ਨੇ ਚੱਕੇ ਉਹਨੇ ਕਿਸੇ ਪਾਰਟੀ ਨੇ ਨਹੀਂ ਚੱਕੇ ਦਿੱਲੀ ਇੱਕ ਮਿੰਟ ਪਲੀਜ਼ ਵਨੀਤ ਵਰਮਾ ਇੱਕ ਮਿੰਟ ਪਲੀਜ਼ ਆਪਾਂ ਇਸ ਡਿਬੇਟ ਵਿੱਚ ਨਾ ਪਈਏ ਪ੍ਰਿੰਸ ਖੁੱਲਰ ਸਾਹਿਬ ਦਿੱਲੀ ਕਦੋਂ ਬੁਲਾਇਆ ਜਾ ਰਿਹਾ ਜਿਹੜੇ ਅਸੰਤੁਸ਼ਟ ਹੈ ਜਿਨ੍ਹਾਂ ਦੀ ਗੱਲ ਸੁਣਨੀ ਹਾਈਕਮਾਨ ਨੇ ਜਾਂ ਦਿੱਲੀ ਨਹੀਂ ਬੁਲਾਇਆ ਜਾ ਰਿਹਾ ਦਿੱਲੀ ਦੂਰ ਹੋ ਗਈ ਦਿੱਲੀ ਦੇ ਦਰਵਾਜ਼ੇ ਬੰਦ ਕਰ ਦਿੱਤੇ ਗਏ ਆ ਕੈਪਟਨ ਸਾਹਿਬ ਦਾ ਪ੍ਰੈਸ਼ਰ ਹੀ ਇੰਨਾ ਸੀ ਜਾਂ ਰਾਵਤ ਸਾਹਿਬ ਨੇ ਜੋ ਕਿਹਾ ਉਸ 'ਤੇ ਅਸੀਂ ਵਿਸ਼ਵਾਸ ਨਾ ਕਰੀਏ ਖੁੱਲਰ ਸਾਹਿਬ ਗੱਲ ਇਹ ਆ ਕੋਈ ਪ੍ਰੈਸ਼ਰ ਵਾਲੀ ਗੱਲ ਨਹੀਂ ਪਰਫਾਰਮੈਂਸ ਬੇਸਡ ਗੱਲ ਹੁੰਦੀ ਆ ਸ਼ੁਰੂ ਤੋਂ ਸੀਐਮ ਸਾਹਿਬ ਕਾਂਗਰਸ ਦੇ ਬੜੇ ਲਾਇਲ ਔਰ ਸਾਰੇ ਕੰਮ ਜੋ ਸਰ ਪਰਫਾਰਮੈਂਸ ਕਰਕੇ 18 ਨਕਾਤੀ ਏਜੰਡਾ ਆਇਆ ਸੀ 18 ਨਕਾਤੀ ਏਜੰਡਾ ਕੇਪੀ ਜੀ ਮੈਂ ਤੁਹਾਨੂੰ ਵਟਸਐਪ ਕਰਦਾ ਪਹਿਲਾਂ ਨਾ ਪੜਾ ਦਿਓ ਸਾਰਿਆਂ ਨੂੰ ਇਹਨਾਂ ਨੂੰ ਪਤਾ ਕਿਸੇ ਨੂੰ ਕੁਛ ਨਹੀਂ ਹੈਗਾ ਵਿਰੋਧੀਆਂ ਨੂੰ ਸਿਰਫ ਇਹਨਾਂ ਨੇ ਇੱਕੋ ਲਾਈਨ ਫੜੀ 18 ਪੁਆਇੰਟ 18 ਪੁਆਇੰਟ ਤੁਹਾਨੂੰ ਹੁਣੇ ਵਟਸਐਪ ਕਰਦਾ ਮੈਨੂੰ ਪਤਾ ਸਰ ਸਾਰੇ ਕੰਮ ਹੋ ਗਏ 18 ਨਕਾਤੀ ਏਜੰਡਾ ਪੂਰਾ ਜਿਹੜੇ ਅਠਾਰਾਂ ਨਕਾਤੀ ਏਜੰਡਾ ਪੂਰਾ ਜਿਹੜੇ ਆਪਾਂ 90% ਉਹ 'ਚ ਸਾਰੇ ਕੰਮ ਕਰ ਚੁੱਕੇ ਹਾਂ ਜਿਹੜੇ 10% ਹੈ ਉਹ ਵੀ ਪੂਰੇ ਹੋ ਜਾਣਗੇ ਸਰ ਦੂਜੀ ਗੱਲ ਇੱਕ ਮਿੰਟ ਸਰ ਮੈਂ ਤੁਹਾਡੀ ਗੱਲ ਨੂੰ ਅੱਗੇ ਵਧਾ ਰਿਹਾ ਸਰ ਪਹਿਲਾਂ ਸਰ ਤੁਸੀਂ ਕਮੈਂਟ ਕੀਤਾ 85.6% ਅਸੀਂ ਪੂਰੇ ਕਰਦੇ ਹਾਂ ਉਸ ਤੋਂ ਬਾਅਦ ਹਾਈਕਮਾਂਡ ਕੋਲ ਜਾਂਦੇ ਤੁਸੀਂ ਉੱਥੇ ਕਹਿੰਦੇ ਹਾਂ ਹੁਣ 18 ਨਕਾਤੀ 'ਚੋਂ 90% ਪੂਰੇ ਹੋ ਗਏ ਸਰ ਹੁਣ ਸਹੀ ਕਿਹੜਾ ਡਾਟਾ ਕਿਹੜਾ ਸਹੀ ਹੈ ਆਪਾਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਮੈਂ ਕੇਪੀ ਜੀ ਜਿਹੜੀ 85 ਵਾਲੀ ਉਸ ਤੋਂ ਬਾਅਦ ਕਾਫੀ ਕੰਮ ਹੋਏ ਨੇ ਜਿਹੜੇ 520 ਕਰੋੜ ਰੁਪਇਆ ਕਿਸਾਨਾਂ ਦਾ ਮਾਫ਼ ਕੀਤਾ ਹੋਰ ਪਾਲਿਸੀਜ਼ ਬੜੀਆਂ ਬਣਾਈਆਂ ਗਈਆਂ ਨੇ ਉਹਦੇ ਤਹਿਤ ਉਹ ਸਾਰੇ ਕੰਮ ਹੋ ਰਹੇ ਹਾਈਕਮਾਂਡ ਨੂੰ ਰਿਪੋਰਟ ਦੇ ਆਏ ਨੇ ਸੀਐਮ ਸਾਹਿਬ ਓਕੇ ਦੂਜੀ ਗੱਲ ਇਹ ਤੁਸੀਂ ਕਿਹਾ ਕਿ ਦਿੱਲੀ ਦੇ ਦਰਵਾਜ਼ੇ ਬੰਦ ਆ ਦੇਖੋ ਜਿਹੜੀ ਕੋਈ ਉਹਨਾਂ ਦੇ ਸਾਡੇ ਮੰਤਰੀਆਂ ਦੀ ਨਾਰਾਜ਼ਗੀ ਆ ਹਰੀਸ਼ ਰਾਵਤ ਜੀ ਉਹਨਾਂ ਨੂੰ ਅੱਜ ਕਾਫੀ ਲੰਬੀ ਮੀਟਿੰਗ ਉਹਨਾਂ ਕੀਤੀ ਆ ਦਿੱਲੀ ਦਾ ਕੋਈ ਦਰਵਾਜ਼ਾ ਖੁੱਲ੍ਹਾ ਨਹੀਂ ਹੈ ਇਸ ਕੰਮ ਵਾਸਤੇ ਜਿਹੜੀ ਕੋਈ ਉਹਨਾਂ ਦੀ ਗੱਲ ਹੈ ਦਿੱਲੀ ਤੱਕ ਪਹੁੰਚਾਈ ਜਾਏਗੀ ਫੈਸਲਾ ਹਾਈਕਮਾਨ ਨੇ ਕਰਨਾ ਹੈ ਜਿਹੜੇ ਜਿਨ੍ਹਾਂ ਨੇ ਬਗਾਵਤ ਕੀਤੀ ਉਹ ਦਿੱਲੀ ਜਾਣਗੇ ਕਿ ਨਹੀਂ ਉਹ ਦਿੱਲੀ ਵਾਸਤੇ ਦਰਵਾਜ਼ੇ ਬੰਦ ਨੇ ਉਹਨਾਂ ਦੇ ਚਲੋ ਬਹੁਤ ਧੰਨਵਾਦ ਪ੍ਰਿੰਸ ਖੁੱਲਰ ਤੁਹਾਡਾ ਵਨੀਤ ਵਰਮਾ ਤੁਹਾਡਾ ਬਹੁਤ ਧੰਨਵਾਦ ਚੇਤਨ ਜੋਸ਼ੀ ਤੁਹਾਡਾ ਬਹੁਤ ਧੰਨਵਾਦ ਅਤੇ ਹਰਜੀਤ ਸਿੰਘ ਭੁੱਲਰ ਤੁਹਾਡਾ ਬਹੁਤ ਧੰਨਵਾਦ ਸਾਰੇ ਮਹਿਮਾਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਦੇਹਰਾਦੂਨ ਤੋਂ ਹੋਈ ਵਾਪਸੀ ਦਿੱਲੀ ਕਿੰਨੀ ਦੂਰ ਹੈ ਜਾਂ ਦਿੱਲੀ ਦੇ ਦਰਵਾਜ਼ੇ ਬੰਦ ਹੋ ਗਏ ਆ ਸਵਾਲ ਇਸ ਕਰਕੇ ਆ ਕਿਉਂਕਿ ਨੰਬਰ ਗੇਮ ਵਿੱਚ ਸਾਰਾ ਮਾਮਲਾ ਉਲਝ ਚੁੱਕਿਆ ਕਾਗਜ਼ਾਂ ਦੇ ਵਿੱਚ ਤੁਹਾਡੇ ਕੋਲ ਕੁਛ ਲਿਖਿਆ ਹੋਇਆ ਨਹੀਂ ਹੈਗਾ ਸੀਗਾ ਰੋਲਾ ਪਵਾ ਤਾ ਅਤੇ ਉਸ ਰੋਲੇ ਦੀ ਵਿਚਾਲੇ ਰਾਜਨੀਤੀ ਇਹੋ ਜਿਹੀ ਖੜੀ ਹੋਈ ਕਿ ਇੱਕ ਸੋਸ਼ਲ ਮੀਡੀਆ 'ਤੇ ਜਿਹੜੇ ਬਾਕੀ ਮੰਤਰੀ ਹੈਗੇ ਉਹਨਾਂ ਦੀ ਪੋਸਟ ਵੀ ਆ ਗਈ ਉਸ ਤੋਂ ਬਾਅਦ ਡਿਲੀਟ ਵੀ ਹੋ ਗਈ ਉਹ ਕਹਿੰਦੇ ਹਾਈਕਮਾਂਡ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਿੱਚ ਚੋਣਾਂ ਲੜਨ ਲਿਖਿਆ ਹੁਣ ਮੈਚ ਕਿੱਥੇ ਫਸਿਆ ਹੋਇਆ ਮੈਚ ਇਸ ਵਿੱਚ ਫਸਿਆ ਹੋਇਆ ਕਿ ਪੰਜਾਬ ਦੀ ਗੱਲ ਕਦੋਂ ਹੋਊਗੀ ਚਿਹਰਿਆਂ ਦੀ ਗੱਲ ਹੋ ਰਹੀ ਹੈ ਬਹੁਤ ਧੰਨਵਾਦ